ਭਾਰ ਧਾਰ ਕਿਰਪਾ ਸਤਿਗੁਰ ਮਿਲਾਇਆ ਧਨ ਧਨ ਕੈ ਸਵਾਸ ਜਿਉ ਮੇਰੇ ਸਿੱਖ ਸੁਣੋ ਸੁਖ ਭਾ ਪੁੱਤ ਭਾਹੀਓ ਮੇਰੇ ਹਰ ਭਾਣਾ ਆਓ ਮੈਂ ਪਾਸ ਜਿਉ ਹਰ ਭਾਣਾ ਗੁਰ ਭਾਇਆ ਅੰਦਰ ਅੰਦਰ ਵਾਜੇ ਹਰ ਆਪ ਗਲ ਮਿਲਾਵੇ ਤੁਸੇ ਪੁੱਤ ਪਾਈ ਪਰਿਵਾਰ ਮੇਰਾ ਮਨ ਵੇਖੋ ਕਰ ਨਿਰਜਾਸ ਜਿਓ ਇਲਾਹੀ ਬਾਣੀ ਪਵਿੱਤਰ ਬਾਣੀ ਤੁਰਕੀ ਬਾਣੀ ਦੇ ਸ਼ੁਭ ਸ੍ਰੀ ਸਾਹਿਬ ਪਾਠ ਪ੍ਰਾਰੰਭ ਹੋਏ ਜਿਨ੍ਹਾਂ ਦੇ ਅੱਜ ਭੋਗ ਪਏ ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ ਹੀਰੇ ਜੈਸਾ ਜਨਮ ਅਰਜਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈ ਹੈ ਜਿਸ ਡਿੱਠੇ ਸਭ ਦੁੱਖ ਜਾਏ ਤੇਗ ਬਹਾਦਰ ਸਿਮਰਿਆ ਘਰ ਨੂੰ ਨਿਧਿਆਵੈ ਧਾਏ ਸਭ ਥਾਈ ਹੋਏ ਸਹਾਏ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਏ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਜਹਰਾ ਜਹੂਰ ਹਾਜਰਾ ਹਜੂਰ ਸਰਵ ਕਲਾ ਭਰਪੂਰ ਦੇਖ ਸਜਾਉਂਦਿਆਂ ਤੋਂ ਹੋਈਆਂ ਬੇਅੰਤ ਭੁੱਲਾਂ ਦੀ ਆਪ ਜੀ ਨੇ ਮੁਆਫ਼ੀ ਬਖਸ਼ਿਸ਼ ਕਰਨੀ ਜੀ ਆਨੰਦ ਸਾਹਿਬ ਜੀ ਕੀ ਅਰਦਾਸ ਕਰੀ ਪਾਕ ਸਾਰ ਸੋਚ ਪਵਿੱਤਰਾ ਹੁਣ ਲਾਭ ਹੋ ਭੋਗ ਹਰ ਰਾਏ ਭੋਗ ਲੱਗਿਆ ਹੋਇਆ ਸੀ ਪ੍ਰਸ਼ਾਦਾ ਪਿਆਰੇ ਮੇਲੋ ਜਿਨ੍ਹਾਂ ਮਿਲਿਆ ਤੂੰ ਆਪ ਜੀ ਦਾ ਪਵਿੱਤਰ ਨਾਮ ਜਿੱਥੇ ਆਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਿੱਥੇ ਬਹੁਤ ਹੀ ਸਤਿਕਾਰਯੋਗ ਮਾਤਾ ਵਿਸ਼ਵ ਕੌਰ ਨੂੰ ਵੱਖ ਵੱਖ ਸਾਥੀਆਂ ਨੇ ਸ਼ਬਦ ਦੇ ਫੁਲ ਭੇਟ ਕਰਨੇ ਆ ਕਿਸੇ ਪਰਿਵਾਰ ਦੇ ਰੂਪੀ ਦਾ ਚਲੇ ਜਾਣਾ
और उस परिवार के मुखी के जाने तो बाद उस परिवार की मोढ़ी जिहड़े औरत कह लिए जां उन्हां दे उत्ते जिहड़ी जिम्मेवारी पैंदी है जां माता जी जिहड़े उस टाइम सीगे सतबीर जी दे जसबीर जी दे साडियां भैणां दे उन्हां दे उत्ते जिम्मेवारी जिहड़ी पई ते हो सकदा साडे वर्गे बुलारे जदों इन्हां दे फादर साहब दे भोग ते वी इही कहिंदे होणगे अरदास च वी बेनतियां इही कीतियां होणगियां कि भाणा मनण दा परमात्मा सानूं बल बख्शे। जिहड़ा कि जी लिखिया ते हे हुकम कमाए कदे आए नानका सदे उठ जाए दे महावाक अनुसार साडे बहुत ही सत्कारयोग माता बिशन कौर जी जिन्हें प्रभु परमात्मा तो सुवासा की पूंजी लुका के लिया सी उसनू भोगते हुए परमात्मा के चरणों में जा विराजे हैं। उन्होंने लिए सच्चे पातशाह के चरणों से अरदास करना महाराज कृपा करके उन्होंने जीवन काल में निभाइया सेवावान थाए पा और उन्होंने परिवार को सदा चढ़ती कला वाला जीवन बख्शन। जे कोई भुल चुक गलती हूं तो ही उन्होंने को जीवन विचरदा रह गई हो गए सच्चे पातशाह उन्होंने खिमा करके उन्होंने आवागमन के चक्कर तो मुक्त कर कोई भुल चुक की खिमा। वाहेगुरु जी का खालसा वाहेगुरू। जया जी ने लिखा तिहा हुक्म कमाए कले आवे नानका सदे उठ जाए दे महावाक अनुसार साध संगत अज आप सारे अपने बहुत ही सत्कारयोग माता बिशन कौर जी जो पिछले दिन ही सानू विछोड़ा दे गए हैं उन्होंने अंतम अरदास शामिल होने लिए एकत्र हुए। माता जी बहुत ही सियाने धार्मिक विचार वाले समाज की सेवा में योगदान पाने वाले इंसान सन और उन्होंने बुजुर्ग स्वर्गवासी शहीद सरदार गुरबंत सिंह जी के नाल मिल के दसा नाव की किरत कमाई की अपने बच्चों नूं पालिया उन्हां चंगे गुण पैदा किए। अज माता बिशन कौर जी की अंतिम अरदास दे विच शामिल होए हैं। वक् वक् राजनीतिक पार्टियां दे बुलारिया ने समाज सेविया ने माता जी बारे इस परिवार बारे बहुत कुछ कहा। मैं समझता है जिहड़ा विछोड़ा माता जी का यह असह विछोड़ा है किसी गीतकार ने बहुत सोहनिया सत्रां लिखिया कि माँ वर्गा घनश्यामा बूटा मैनू किधरे नज़र ना आवे जिस तो लैके शामधारी रब ने स्वर्ग बनाया। कि माता जी नूं अपने चरणों के स्थान बख्शे इन्हां शब्दों के नाल किमां दा जा चुकिया पते प्रवान करो। वाहेगुरू जी का खालसा श्री वाहेगुरू जी की। बहुत ही सत्कारयोग मेरे बुजुर्गों मेरी माताओं नौजवान साथियों मैं समझदा कि आप सारे अच्छ बहुत ही ज़्यादा दुख की घड़ी चकत्र आए हैं। साढ़े बहुत ही सत्कारयोग स्वर्गवासी सरदार बलवंत सिंह जी के घरों साढ़े माता समान माता बिशन कौर जी की अंतम अरदास आप सारे इकत्र हुए हैं। जब भी घर का कोई जी और खास तौर पर साढ़े मापे सानू छड़ के जाते हैं मैं समझदा कि उस तो वड्डा जिहड़ा दुख है वह हो नहीं सकता। इन्हों का जाजका वाहगुरु जी का खालसा वाहगुरु जी की फतह। ਦੋਨਾਂ ਭਰਾਵਾਂ ਨੂੰ ਇਕੱਠੇ ਰਹਿਣ ਦਾ ਬਹੁਤ ਬਲ ਬਖਸ਼ਣ ਕਿਉਂਕਿ ਏਕਤਾ ਵਿੱਚ ਬਲ ਹੈ। ਮੈਂ ਤੁਹਾਨੂੰ ਨਹੀਂ ਕਹਿੰਦਾ ਇਹਨਾਂ ਨੂੰ ਵੀ ਕਹੂੰਗਾ ਕਿ ਇਕੱਠੇ ਰਹਿਣ ਆਪਣੀ ਕਿਉਂਕਿ ਜਿਹੜੀ ਹੁੰਦੇ ਸੋਰਸ ਹੁੰਦੇ ਆ ਇੱਕ ਹੁੰਦਾ ਰਿਸੋਰਸ ਆਪਾਂ ਸੋਰਸ ਵੀ ਅਲੱਗ ਕਰ ਦਈਏ ਰਿਸੋਰਸ ਵੀ ਅਲੱਗ ਕਰ ਦਈਏ ਕੁਛ ਨਹੀਂ ਰਹਿੰਦਾ। ਜਦੋਂ ਸੋਰਸ ਔਰ ਸੋਰਸ ਰਿਸੋਰਸ ਨੂੰ ਇਕੱਠਾ ਕਰ ਰਹੇ ਹਾਂ ਬਹੁਤ ਵਧੀਆ ਰਿਜ਼ਲਟ ਨਿਕਲਦਾ। ਅਖੀਰ ਦੇ ਵਿੱਚ ਫਿਰ ਮੈਂ ਆਪਣੀ ਮਾਤਾ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਔਰ ਤੁਹਾਡਾ ਇੱਥੇ ਆਉਣ 'ਤੇ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇ ਬੈਰੀ ਪਾਜ ਰੱਖੋ ਅਰਦਾ ਜੀਉ ਤਾਜ ਰੱਖੋ ਹਰ ਦਿਨ ਕੇਰੀ ਹਰ ਦਿਹੋ ਨਾਮ ਨਿਰੰਜਨ ਹਰ ਧਾਰ ਕਿਰਪਾ ਸਤਿਗੁਰ ਮਿਲਾਇਆ ਧਨ ਧਨ ਕਾ ਸਵਾਸ ਜੀਉ ਮੇਰੇ ਸਿੱਖ ਸੁਣੋ ਸੁਖ ਭਾ ਪੁੱਤ ਭਾਹੀਓ ਮੇਰੇ ਹਰ ਭਾਣਾ ਆਓ ਮੈਂ ਪਾਸ ਜੀਓ
ਹਰ ਪਾਲਾ ਗੁਰ ਪਾਇਆ ਹਰ ਦਿਆਲ ਅੰਦਰ ਅੰਦਰ ਵਾਜੇ ਹਰ ਆਪ ਕਲ ਮੇਲਾਵੇ ਤੁਸੇ ਪੁੱਤ ਪਾਈ ਪਰਿਵਾਰ ਮੇਰਾ ਮਨ ਵੇਖੋ ਕਰ ਨਿਰਜਾਸ ਜੀਓ ਤੁਰਲੇ ਸਾਧ ਗੁਰ ਪਾਣੇ ਆਪਣੇ ਪੈ ਪ੍ਰਭਾਵ ਸਦਾਇਆ ਮਾਤਵਾ ਵਿੱਚ ਕੋਈ ਰੋ ਵਸੇ ਸੋ ਮੈਂ ਮੂਲਾ ਪਾਇਆ ਵਿਤ ਭਜ ਮਿਤ ਵੇਸਾ ਜਿਸ ਮਿਤ ਕੀ ਭੈਜ ਭਾਵੇ ਰੂਪ ਨਾਵੇ ਸਤਿਗੁਰੂ ਪ੍ਰਤਾਪ ਕਹੋ ਤੇ ਵੈ ਰਾਜ ਆਪ ਟਿਕਾਇਆ ਸਭ ਸੇਖਾ ਬੰਧਵ ਪੁੱਤ ਭਾਈ ਰਾਮਦਾਸ ਪੈਰੀ ਪਾਇਆ ਫਤਿਹ ਸਤਿਗੁਰੂ ਗੋਪਾਲ ਪੰਡ ਸਦਿਓ ਹਰ ਕਥਾ ਆਪਣੇ ਪ੍ਰਾਣ ਜੀਓ ਹਰ ਕਥਾ ਪੜੀਏ ਹਰ ਨਾਮ ਸੁਣੀਏ ਬੇਬਾਣ ਹਰ ਰੰਗ ਗੁਰ ਭਾਵੇ ਪੇੜਾ ਪਤਲ ਕਿਰਿਆ ਦੀਵਾ ਪੁਰਿਆ ਸਰ ਪਾਵੇ ਹਰ ਪਾਇਆ ਸਤਿਗੁਰ ਬੋਲਿਆ ਹਰ ਮਿਲਿਆ ਪੁਰਖ ਸੁਜਾਣ ਜਿਉ ਮਨ ਲਈ ਰਜਾਇ ਜਿਉ ਬੋਰੇ ਪੁੱਤ ਸਨਮੁਖ ਹੋਇਆ ਰਾਮਦਾਸ ਪੈਰੀ ਪਾਇ ਜਿਉ ਸਭ ਵੈ ਪੈਰੀ ਸਤਿਗੁਰੂ ਕੈਰੀ ਜਿਥੇ ਗੁਰੂ ਕੀ ਲੈ ਨਵਾ ਨਾਏ ਪੈਰਾ ਸਤਿਗੁਰੂ ਆਣਵਾਇਆ ਹਰ ਗੁਰੇ ਪਾਣਾ ਦੇ ਵੜਿਆ ਤੋ ਲਿਖਿਆ ਲੇ ਕਰ ਜਾਇ ਜਿਉ ਕਹ ਸੁੰਦਰ ਸੁਣ ਸੰਤ ਸਭ ਜਾਗਤ ਪੈਰੀ ਪਾਇ ਜਿਉ ਹਰ ਗੁਰੇ ਪਾਣਾ ਦੇ ਵੜਿਆ ਤੋ ਲਿਖਿਆ ਲੇ ਕਰ ਜਾਇ ਜਿਉ ਕਹ ਸੁੰਦਰ ਸੁਣ ਸੰਤ ਪਰਮ ਸਤਿਕਾਰਯੋਗ ਸਤਿਗੁਰੂ ਦੀ ਸਾਜੀ ਅਤੇ ਨਵਾਜੀ ਗੁਰੂ ਰੂਪ ਗੁਰੂ ਪਿਆਰੀ ਸਾਹਿਬ ਸੰਗਤ ਜੀ ਸਤਿਕਾਰਯੋਗ ਮਾਤਾ ਬਿਸ਼ਨ ਕੌਰ ਜੀ ਸਵਰਗਵਾਸੀ ਸਰਦਾਰ ਬਲਵੰਤ ਸਿੰਘ ਜੀ ਇਹਨਾਂ ਦੇ ਧਰਮ ਸੁਪਤਨੀ ਬਾਣੀ ਅਲਾਹੀ ਬਾਣੀ ਪਵਿੱਤਰ ਬਾਣੀ ਤੁਰਕੀ ਬਾਣੀ ਦੇ ਸ਼ੁਭ ਸ੍ਰੀ ਸਾਹਿਬ ਪਾਠ ਪ੍ਰਾਰੰਭ ਹੋਏ ਜਿਨ੍ਹਾਂ ਦੇ ਅੱਜ ਭੋਗ ਪਏ ਅਤੇ ਆਪ ਜਿਤਨੀਆਂ ਵੀ ਸਹੀ ਪਰਿਵਾਰ ਵੱਲੋਂ ਭਾਈ ਸਤਵੀਰ ਸਿੰਘ ਜੀ ਭਾਈ ਜਸਵੀਰ ਸਿੰਘ ਜੀ ਸਮੂਹ ਪਰਿਵਾਰ ਵੱਲੋਂ ਸਾਰੀਆਂ ਸੰਗਤਾਂ ਦਾ ਧੰਨਵਾਦ ਕੀਤਾ ਜਾਂਦਾ ਹੈ। ਗੁਰੂ ਪਿਆਰਿਓ ਜਿਤਨੀਆਂ ਸੰਗਤਾਂ ਆ ਰਹੀਆਂ ਨੇ ਸਾਰਿਆਂ ਨੂੰ ਬੇਨਤੀ ਹੈ ਚਾਹ ਦੇ ਲੰਗਰ ਤਿਆਰ ਹਨ, ਚਾਹ ਪਾਣੀ ਦੇ ਲੰਗਰ ਛੱਕ ਕੇ ਪੰਡਾਲਵੇ ਸੱਜਣ ਦੀ ਕਿਰਪਾਲਤਾ ਕਰੋ। ਸਤਿਕਾਰਯੋਗ ਹਜ਼ੂਰੀ ਰਾਗੇ ਸੱਚਖੰਡ ਜਬਰ ਕੌਰ ਸਿੰਘ ਜੀ ਆਪ ਸਰਬੱਤ ਸੰਗਤਾਂ ਨੂੰ ਸ਼ਬਦ ਕੀਰਤਨ ਦੇ ਨਾਲ ਨਿਹਾਲ ਕਰਨਗੇ ਅਤੇ ਤਕਰੀਬਨ 1 ਵਜੇ ਤੱਕ ਸਵਾ 1 ਵਜੇ ਤੱਕ ਹੈ ਜਿਨ੍ਹਾਂ ਨੇ ਚਾਹ ਪਾਣੀ ਦੇ ਲੰਗਰ ਛੱਕ ਲਏ ਨੇ ਆਣ ਕੇ ਪੰਡਾਲ ਵਿੱਚ ਸੱਜਣ ਦੀ ਕਿਰਪਾਲਤਾ ਕਰੋ, ਜਿਨ੍ਹਾਂ ਨਹੀਂ ਛਕੇ ਉਹ ਛਕ ਲੈਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੀਰੇ ਜੈਸਾ ਜਨਮ ਹੈ ਕਭੀ ਬਦਲੇ ਜਾਏ ਜਨਮ ਹੈ ਕੌਡੀ ਬਦਲੇ ਜਾਏ ਜਾ
Yeah.
ਲੱਖ ਚੁਰਾਸੀ ਸਤਿ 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 ਸਤਿ
तुमरी गत मित तुम ही जानी नानक दास सदा कुर्बानी तुझे आगे अरदास हमारी जियो पिंड सब तेरा वाहे गुरु ओ नानक सब तेरी वडियाई कोई नाओ न जाने मेरा वाहे गुरु बोलना जी सतनाम श्री वाहिगुरु दीने ताप निवारण हारा दुखंता सुख रास ताको विघ्न ना को लागे जाकी प्रभा के अरदास एक ओंकार श्री वाहिगुरु जी की फतेह श्री भगवती जी सहाय वा श्री भगवती जी की बादशाही दसवीं प्रथम भगवती सिमर कै गुरु नानक नहीं ध्याय फिर अंगद गुरते अमरदास रामदास हुई सहाय अर्जन हर गोविंद नो सिमरो श्री हर राय श्री हर कृष्ण ध्याई जिस डिठे सब दुख जाए तेग बहादुर सिमरिया घर नौ निध्यावै धाय सब थाई होए सहाय दसवें पातशाह गुरु गोविंद सिंह साहेब जी सब थाई होए सहाय दसा पातशाहियां दी आत्मिक जोत जहरा जहूर हाजरा हजूर सर्व कला भरपूर कल जो के बोहित नाम बाणी के जहाज चवर शतर तख्त दे मालक गुरता गद्दी ते विराजमान धन धन श्री गुरु ग्रंथ साहिब जी दे पाठ दीदार दा ध्यान धर के खालसा जी साहिब बोलो जी तपिया जिन्हां गुरमुखा ने आप जी का पवित्र नाम जपिया वंड के छकिया देख चलाई तेग बाही देख के अण डठ कीता ਦਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਿਨਾਂ ਸਿੰਘਾਂ ਸਿੰਘਣੀਆਂ ਨੇ ਧਰਮ ਹਿੱਤ ਸੀਸ ਦਿੱਤੇ ਬੰਦ ਬੰਦ ਕਟਵਾਏ ਖੋਪਰੀਆਂ ਲੁਹਾਈਆਂ ਚਰਖੜੀਆਂ ਤੇ ਚੜ੍ਹੇ ਆਰਿਆਂ ਨਾਲ ਚਰਵਾਏ ਗਏ ਸਿੱਖੀ ਸਿੱਧਕ ਕੇਸਾਂ ਸਵਾਸਾਂ ਸੰਗ ਨਿਭਾਹੀ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਦਿਨਾਂ ਮਹਾਨ ਸ਼ਹੀਦ ਸਿੰਘ ਸਿੰਘਣੀਆਂ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਜਿਤੇ ਆਵੈ ਜਿਤੇ ਆਪਣ ਕਾ ਸਦਕਾ ਸਰਬ ਸੁਖ ਹੋਵੈ ਜਹਾਂ ਜਹਾਂ ਗੁਰੂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ ਰਿਆਇਤ ਦੇਵ ਦੇਵ ਫਤਿਹ ਗਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ ਗੁਰੂ ਖਾਲਸਾ ਜੀ ਕੇ ਬੋਲ ਵਾਲੇ ਖਾਲਸਾ ਜੀ ਸਾਹਿਬ ਬੋਲੋ ਜੀ ਆਪ ਜੀ ਦੇ ਗੁਰਸਿੱਖਾਂ ਨੂੰ ਸਿੱਖੀ ਦਾਨ ਰਹਿਤ ਦਾਨ ਬੁੱਧ ਵਿਵੇਕ ਦਾਨ ਵਸਾਹੋ ਦਾਨ ਭਰੋਸਾ ਦਾਨ ਦਾਨਾ ਸਿਰ ਦਾਨ ਨਾਮ ਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈ ਜੈਕਾਰ ਹੋਵੇ ਖਾਲਸਾ ਜੀ ਸਾਹਿਬ ਬੋਲੋ ਜੀ ਆਪ ਜੀ ਦੇ ਗੁਰਸਿੱਖਾਂ ਦਾ ਮਨ ਨੀਵਾ ਮਤਿ ਉੱਚੀ ਮਤ ਪਤ ਦੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ ਹੇ ਨਿਮਾਣਿਆਂ ਦੇ ਮਾਣ ਨਿਤਾਣਿਆਂ ਦੇ ਤਾਣ ਨਿਓਟਿਆਂ ਦੀ ਓਟ ਨਿਆਸਰਿਆਂ ਦੇ ਆਸਰੇ ਸੱਚੇ ਪਾਤਸ਼ਾਹ ਜੀਓ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀਓ ਮਹਾਰਾਜ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀਓ ਮਹਾਰਾਜ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਆਪ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਚ ਅਰਦਾਸ ਬੇਨਤੀ ਹੈ ਸਤਿਗੁਰੂ ਜੀ ਆਪ ਜੀ ਦੇ ਹੁਕਮਾਂ ਅਨੁਸਾਰ ਆਪ ਜੀ ਦੀ ਬਾਣੀ ਦੇ ਅਨੁਸਾਰ ਜਿਹਾ ਚੀਰੀ ਲਿਖਿਆ ਤਿਹਾ ਹੁਕਮ ਕਮਾਹੇ ਭੱਲੇ ਆਵਹਿ ਨਾਨਕਾ ਸਦੇ ਉੱਠੀ ਜਾਹੇ ਦੇ ਮਹਾਂਵਾਕਾਂ ਅਨੁਸਾਰ
ਆਪ ਜੀ ਦੇ ਦਰ ਘਰ ਦੇ ਪ੍ਰੀਤਵਾਨ ਸਵਰਗ ਵਾਸੀ ਸਰਦਾਰ ਬਲਵੰਤ ਸਿੰਘ ਜੀ ਦੀ ਧਰਮ ਸੁਪਤਨੀ ਸਰਦਾਰ ਸਤਵੀਰ ਸਿੰਘ ਜੀ, ਸਰਦਾਰ ਜਸਵੀਰ ਸਿੰਘ ਜੀ, ਤਿਨ੍ਹਾਂ ਦੇ ਸਤਿਕਾਰਯੋਗ ਮਾਤਾ ਜੀ ਬੀਬੀ ਬਿਸ਼ਨ ਕੌਰ ਜੀ, ਸਤਿਗੁਰੂ ਜੀ ਆਪ ਜੀ ਦੀ ਬਖਸ਼ੀ ਹੋਈ ਸਵਾਸਾਂ ਦੀ ਪੂੰਜੀ ਨੂੰ ਭੋਗ ਕਰਕੇ ਸੰਸਾਰਕ ਯਾਤਰਾ ਨੂੰ ਸਮਾਪਤ ਕਰਕੇ ਸਤਿਗੁਰੂ ਜੀ ਇਸ ਮਾਤ ਲੋਕ ਤੋਂ ਅਕਾਲ ਚਲਾਣਾ ਕਰਕੇ ਸਤਿਗੁਰੂ ਜੀ ਆਪ ਜੀ ਦੇ ਚਰਨਾਂ ਦੇ ਵਿੱਚ ਆਏ ਹਨ। ਇਹਨਾਂ ਦੀ ਆਤਮਾ ਦੀ ਸ਼ਾਂਤੀ ਵਾਸਤੇ ਸਾਰੇ ਹੀ ਪਰਿਵਾਰ ਵੱਲੋਂ ਰਲ ਮਿਲ ਕਰਕੇ ਸੱਚੇ ਪਾਤਸ਼ਾਹ ਕਈ ਰੋਜ਼ ਤੋਂ ਆਪ ਜੀ ਦੀ ਪਵਿੱਤਰ ਪਾਵਨ ਅੰਮ੍ਰਿਤਮਈ ਬਾਣੀ ਦੇ ਸੁਭ ਸ੍ਰੀ ਸਹਿਜ ਪਾਠ ਸਾਹਿਬ ਪ੍ਰਾਰੰਭ ਕਰਵਾਏ ਹੋਏ ਸਨ। ਸਤਿਗੁਰੂ ਜੀ ਆਪ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਰਹਿਮਤ ਹੋਈ ਹੈ। ਗੁਰਬਾਣੀ ਦੇ ਸੁਭ ਸ੍ਰੀ ਸਹਿਜ ਪਾਠ ਸਾਹਿਬ ਜੀ ਦੇ ਸੰਪੂਰਨ ਭੋਗ ਪਾਏ ਗਏ ਹਨ ਸਤਿਗੁਰੂ ਜੀ। ਉਪਰੰਤ ਖੁੱਲੇ ਪੰਡਾਲ ਦੇ ਅੰਦਰ ਸਤਿਗੁਰੂ ਜੀ ਅੰਤੇ ਸਤਿਗੁਰ ਬੋਲਿਆ, ਮੈਂ ਪਿੱਛੇ ਕੀਰਤਨ ਕਰੇ ਉਹ ਨਿਰਵਾਣ ਜੀਓ, ਕੀਰਤਨ ਨਿਰਮੋਲਕ ਹੀਰਾ ਸਤਿਗੁਰ ਸੱਚੇ ਪਾਤਸ਼ਾਹ ਜੀਓ, ਬੈਰਾਗਮਈ ਸ਼ਬਦਾਂ ਦੇ ਕੀਰਤਨ ਹੋਏ ਹਨ ਸਤਿਗੁਰ ਜੀਓ। ਆਪ ਜੀ ਦੀ ਹਜ਼ੂਰੀ ਅੰਦਰ ਬਾਣੀ ਪੜ੍ਹਦਿਆਂ ਤੋਂ, ਕੀਰਤਨ ਕਰਦਿਆਂ ਤੋਂ, ਸਮੁੱਚੀ ਮਰਿਆਦਾ ਨਿਭਾਉਂਦਿਆਂ ਤੋਂ ਹੋਈਆਂ ਬੇਅੰਤ ਭੁੱਲਾਂ ਦੀ ਆਪ ਜੀ ਨੇ ਮੁਆਫ਼ੀ ਬਖਸ਼ਿਸ਼ ਕਰਨੀ। ਪੜ੍ਹੀ ਸੁਣੀ ਬਾਣੀ ਦਾ ਭਾਵ ਆਪ ਜੀ ਨੇ ਵਿਛੜੀ ਹੋਈ ਆਤਮਾ ਸਤਿਕਾਰਯੋਗ ਮਾਤਾ ਬਿਸ਼ਨ ਕੌਰ ਜੀ ਨੂੰ ਆਪ ਜੀ ਨੇ ਬਖਸ਼ਿਸ਼ ਕਰਨਾ, ਸਤਿਗੁਰੂ ਜੀ ਕਿਰਪਾ ਕਰਨੀ। ਸਤਿਗੁਰੂ ਜੀ ਆਪ ਜੀ ਦੇ ਚਰਨਾਂ ਵਿੱਚ ਸਮੁੱਚੀ ਸੰਗਤ ਰੂਪ ਦੇ ਵਿੱਚ ਬੇਨਤੀ ਹੈ। ਮਾਤਾ ਜੀ ਵੱਲੋਂ ਜਾਣੇ ਅਣਜਾਣੇ ਸੰਸਾਰਕ ਯਾਤਰਾ ਕਰਦਿਆਂ ਤੋਂ ਬੇਅੰਤ ਭੁੱਲਾਂ ਹੋ ਜਾਂਦੀਆਂ ਹਨ, ਲਿਖਿਆ ਕਿਤੇ ਨਾ ਛੁੱਟੀਐ ਖਿਣ ਖਿਣ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰੋ ਉਤਾਰ। ਆਪ ਜੀ ਨੇ ਕਿਰਪਾ ਕਰਨੀ, ਔਗੁਣਾਂ ਨੂੰ ਨਾ ਚਿਤਾਰਦੇ ਹੋਏ ਆਪ ਜੀ ਨੇ ਭੁੱਲਾਂ ਦੀ ਮਾਫ਼ੀ ਬਖਸ਼ਿਸ਼ ਕਰਕੇ ਮਾਤਾ ਜੀ ਨੂੰ ਸਦੀਵ ਕਾਲ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਿਸ਼ ਕਰਨਾ। ਦੇਖ ਸਜਾਉਂਦਿਆਂ ਤੋਂ ਹੋਈਆਂ ਬੇਅੰਤ ਭੁੱਲਾਂ ਦੀ ਆਪ ਜੀ ਨੇ ਮੁਆਫ਼ੀ ਬਖਸ਼ਿਸ਼ ਕਰਨੀ ਜੀ। ਆਨੰਦ ਸਾਹਿਬ ਜੀ ਕੀ ਅਰਦਾਸ ਕਰੀ, ਪਾਕ ਸਾਲ ਸੋਚ ਪਵਿੱਤਰਾ, ਹੁਣ ਲਾਭ ਹੋ ਭੋਗ ਹਰ ਰਾਏ। ਉਹ ਲੱਗਿਆ ਹੋਇਆ ਸੀ ਪ੍ਰਸ਼ਾਦ ਆਪ ਜੀ ਦੀ ਸਾਧ ਸੰਗਤ ਵਿੱਚ ਵਰਤੇ, ਜੋ ਜੀ ਸਕੇ ਆਪ ਜੀ ਦਾ ਪਵਿੱਤਰ ਨਾਮ ਸਤਨਾਮ ਵਾਹਿਗੁਰੂ ਜਪੇ। ਸਤਿਗੁਰੂ ਜੀ ਪਰਿਵਾਰ ਵੱਲੋਂ ਆਪ ਜੀ ਨੂੰ ਸੁੰਦਰ ਪਿਛਾਕੇ ਰੁਮਾਲੇ ਹਾਜ਼ਰ ਕੀਤੇ ਗਏ ਹਨ, ਆਪ ਜੀ ਨੇ ਦਰ ਪ੍ਰਵਾਨ ਕਰਨੇ, ਅੰਗੀਕਾਰ ਕਰਨੇ, ਸੇਵਕਾਂ ਦੇ ਲੋਕ ਪਰਲੋਕ ਵਿਖੇ ਪਰਦੇ ਕੱਜਣੇ, ਦੇਸ਼ ਵਿਦੇਸ਼ ਵਿਖੇ ਆਪ ਜੀ ਨੇ ਰੱਖਿਆ ਕਰਨੀ, ਸਹਾਇਤਾ ਕਰਨੀ, ਕਿਰਪਾ ਕਰਨੀ ਮਹਾਰਾਜ ਜੀਓ। ਬੇਅੰਤ ਸੰਗਤਾਂ ਨੇ ਸਤਿਗੁਰੂ ਜੀ ਮਾਤਾ ਜੀ ਦੀ ਅੰਤਮ ਅਰਦਾਸ ਦੇ ਵਿੱਚ ਭੋਗ ਦੇ ਸਮੇਂ ਹਾਜ਼ਰੀ ਭਰੀ ਹੈ। ਸਭਨਾਂ ਦੀਆਂ ਹਾਜ਼ਰੀਆਂ ਦਰ ਤੇ ਪ੍ਰਵਾਨ ਕਰੋ, ਸਭਨਾਂ ਨੂੰ ਆਪਣੇ ਦਰੋਂ ਘਰੋਂ ਗੁਰਸਿੱਖੀ ਜੀਵਨ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਚੜ੍ਹਦੀ ਕਲਾ ਬਖਸ਼ਿਸ਼ ਕਰੋ ਮਹਾਰਾਜ ਜੀਓ। ਆਪ ਕਿਰਪਾ ਕਰਕੇ ਆਪਣੇ ਦਰੋਂ ਘਰੋਂ ਪਵਿੱਤਰ ਹੁਕਮਨਾਮੇ ਬਖਸ਼ ਕੇ ਸੰਗਤਾਂ ਨੂੰ ਨਿਹਾਲ ਕਰੋ ਜੀ। ਸਹੀ ਗੁਰਮੁਖ ਪਿਆਰੇ ਮੇਲੋ, ਜਿਨ੍ਹਾਂ ਮਿਲਿਆ ਤੂੰ ਆਪ ਜੀ ਦਾ ਪਵਿੱਤਰ ਨਾਮ ਜਿੱਥੇ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੀ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੁਹਰਾਇਆ ਗਿਆ ਭਈ ਅਕਾਲ ਕੀ ਤਵੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਿਓ ਚਹੈ ਕੋਜ ਸ਼ਬਦ ਮੈਂ ਦੇਹ, ਰਾਜ ਕਰੇਗਾ ਖਾਲਸਾ ਆਕੀ ਰਹਿ ਨ ਕੋਏ, ਪਾਰ ਹੋਏ ਸਭ ਲੈਂਗੇ ਬਚੇ ਸਰਨ ਜੋ ਹੋਏ। ਵਾਹਿਗੁਰੂ ਨਾਮ ਜਹਾਜ਼ ਹੈ ਚੜੇ ਸੋਤਰੇ ਪਾਰ, ਜੋ ਸਰਦਾ ਕਰ ਸੇਵਦੇ ਗੁਰ ਪਾਰ ਉਤਾਰਨ ਹਾਰ, ਜੋ ਸਰਦਾ ਕਰ ਸੇਵਦੇ ਗੁਰ ਪਾਰ ਉਤਾਰਨ ਹਾਰ। ਬੋਲੇ ਵਾਹਿਗੁਰੂ ਜੀ ਕਾ ਖਾਲਸਾ
ਵਾਹਿਗੁਰੂ ਜੀ ਕੀ ਫਤਿਹ। ਰੰਗ ਨ ਤੁੰਗ ਫਕੀਰ ਵਾਰੀ ਆਪੋ ਆਪਣੀ ਕੋਈ ਨ ਬੰਧ ਧੀਰ ਜੋਤ ਸੁਭਾਵੇ ਨਾਨਕਾ ਸਾਈ ਗੱਲ ਚੰਗੇ ਸਤਨਾਮ ਵਾਹਿਗੁਰੂ ਜੀ ਤਨਾ ਸ੍ਰੀ ਮਹਿਲਾ ਪੰਜਵਾਂ ਗੁਰ ਪ੍ਰਸਾਦ ਬੰਦਨਾ ਹਰ ਬੰਦਨਾ ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਹਰ ਸੇਵਾ ਚਰਨ ਕਮਲ ਜਾ ਕਾ ਮਨ ਰਪ ਸੋਗ ਅਗਨ ਤਿਸ ਜਨਨਾ ਬਿਆਪ ਸਾਗਰ ਤਰਿਆ ਸਾਧੂ ਸੰਗੇ ਪਰਿਵਾਰ ਧੀਆਂ ਆਪਣੇ ਘਰ ਵਿਆਹੀਆਂ ਸਾਰੀਆਂ ਧੀਆਂ ਹੀ ਆਪਣੇ ਘਰ ਦੇ ਵਿੱਚ ਬਹੁਤ ਸੁਖੀ ਹਨ ਔਰ ਬਹੁਤ ਹੀ ਮਿਲਣਸਾਰ ਪਰਿਵਾਰ ਹੈ। ਇਸ ਪਰਿਵਾਰ ਦੀ ਸ਼ਾਨ ਦੇ ਵਿੱਚ ਕੁਛ ਕਹਿਣਾ ਮੈਂ ਸਮਝਦਾ ਹਾਂ ਸੂਰਜ ਨੂੰ ਚਿਰਾਗ ਦਿਖਾਉਣ ਵਾਲੀ ਗੱਲ ਹੈ। ਅੱਜ ਦੀ ਇਸ ਸ਼ੋਕ ਸਭਾ ਦੇ ਵਿੱਚ ਮਾਨਯੋਗ ਕੈਪਟਨ ਅਮਰਿੰਦਰ ਸਿੰਘ ਜੀ ਮੁੱਖ ਮੰਤਰੀ ਪੰਜਾਬ ਉਹਨਾਂ ਦਾ ਹੀ ਸਵੇਰੇ ਸ਼ੋਕ ਸੰਦੇਸ਼ ਸਤਵੀਰ ਸਿੰਘ ਜੀ ਹੋਣੀ ਹੈ। ਅਸੀਂ ਇਕੱਠੇ ਹੀ ਬੈਠੇ ਸੀ ਸਾਰੇ ਜਦੋਂ ਉਹਨਾਂ ਨਾਲ ਗੱਲ ਹੋਈ। ਮਾਨਯੋਗ ਸਰਦਾਰ ਸੁਨੀਲ ਜਾਖੜ ਜੀ ਪ੍ਰਧਾਨ ਪੰਜਾਬ ਪ੍ਰਦੇਸ਼ ਕਾਂਗਰਸ ਉਹਨਾਂ ਨਾਲ ਵੀ ਸਵੇਰੇ ਹੀ ਗੱਲ ਹੋਈ ਹੈ। ਕੱਲ੍ਹ ਵੀ ਇਸ ਤੋਂ ਪਹਿਲਾਂ ਵੀ ਪਾਰਟੀ ਦੇ ਬਹੁਤ ਹੀ ਉੱਚ ਕੋਟੀ ਦੇ ਆਗੂ ਜਿਨ੍ਹਾਂ ਵਿੱਚ ਰਾਣਾ ਕੰਵਰਪਾਲ ਸਿੰਘ ਜੀ ਸਪੀਕਰ ਪੰਜਾਬ ਵਿਧਾਨ ਸਭਾ ਉਹ ਵੀ ਸੋਗ ਵਿਅਕਤ ਕਰਕੇ ਗਏ ਹਨ ਪਰਿਵਾਰ ਦੇ ਨਾਲ। ਡਾਕਟਰ ਰਾਜ ਕੁਮਾਰ ਜੀ ਬੇਕਾ ਜੀ ਉਹਨਾਂ ਨਾਲ ਵੀ ਗੱਲ ਹੋਈ ਸੀ। ਡਾਕਟਰ ਰਾਜ ਕੁਮਾਰ ਜੀ ਚੱਬੇਵਾਲ ਬਹੁਤ ਸਾਰੀਆਂ ਮੈਂ ਕਿਹਦਾ ਕਿਹਦਾ ਨਾਂ ਲਵਾਂ। ਸੋ ਅੱਜ ਦੀ ਇਸ ਸ਼ੋਅ ਘੜੀ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਜੀ ਦਾ ਸ਼ੋਕ ਸੰਦੇਸ਼, ਡਾਕਟਰ ਸਾਹਿਬ, ਮੈਡਮ ਅੰਬਿਕਾ ਸੋਨੀ ਜੀ, ਉਹਨਾਂ ਦੇ OSD ਅਰੁਣ ਸ਼ਰਮਾ ਜੀ ਬੈਠੇ ਹਨ, ਉਹ ਵੀ ਸਪੈਸ਼ਲ ਤੌਰ 'ਤੇ ਦਿੱਲੀ ਤੋਂ ਆਏ ਹਨ, ਸਾਡੇ ਦਰਮਿਆਨ ਵਿਰਾਜਮਾਨ ਹਨ। ਇਸ ਪਰਿਵਾਰ ਦੇ ਨਾਲ ਹਮਦਰਦੀ ਪ੍ਰਗਟ ਕਰਨ ਦੇ ਲਈ ਕਾਮਰੇਡ ਬਲਵੀਰ ਸਿੰਘ ਜੀ ਜਾਡਲਾ ਆਉਣ, 2 ਮਿੰਟ ਦੇ ਲਈ ਸ਼ਰਧਾਂਜਲੀ ਭੇਟ ਕਰਨ। ਕਾਮਰੇਡ ਬਲਵੀਰ ਸਿੰਘ ਜੀ ਜਾਡਲਾ, ਬਹੁਤ ਹੀ ਸਤਿਕਾਰਯੋਗ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਬੈਠੇ ਦੁਖੀ ਭੈਣ ਅਤੇ ਭਰਾਓ, ਰਿਸ਼ਤੇਦਾਰ ਸਾਹਿਬਾਨ, ਕਾਂਗਰਸ ਦੀ ਸਾਰੀ ਲੀਡਰ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿੱਥੇ ਬਹੁਤ ਹੀ ਸਤਿਕਾਰਯੋਗ ਮਾਤਾ ਬਿਸ਼ਨ ਕੌਰ ਨੂੰ ਵੱਖ ਵੱਖ ਸਾਥੀਆਂ ਨੇ ਸ਼ਰਧਾ ਦੇ ਫੁੱਲ ਭੇਟ ਕਰਨੇ ਆ, ਉੱਥੇ ਇਸ ਪਰਿਵਾਰ ਦੀ ਜਿਹੜੀ ਦੇਣ ਹੈ ਕਾਂਗਰਸ ਪਾਰਟੀ ਲਈ, ਮੇਰੇ ਭਾਅ ਜੀ ਸਤਵੀਰ ਸਿੰਘ ਜੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਦੇ ਪ੍ਰੈਜੀਡੈਂਟ ਹੈ, ਅਤੇ ਕਿੱਦਾਂ ਦਾ ਕੁਰਤਾ ਪਜਾਮਾ ਖੱਦਰ ਦਾ ਹੁੰਦਾ ਸੀ, ਪੱਗ ਹੁੰਦੀ ਸੀ, ਪੁਰਾਣੇ ਮਕਾਨ ਹੁੰਦੇ ਸੀ, ਇਸ ਕਰਕੇ ਅਸੀਂ ਕੁਦਰਤੀ ਬਚ ਗਏ। ਉਸ ਕਾਲੇ ਦਿਨਾਂ 'ਚ 26,000 ਨਿਰਦੋਸ਼ ਲੋਕ ਕਤਲ ਹੋਏ ਆ, ਜਿੱਥੇ ਉਸ ਮਾਤਾ ਜੀ ਨੇ, ਸਤਵੀਰ ਜੀ ਨੇ, ਜਸਵੀਰ ਜੀ ਨੇ, ਸਾਰੀਆਂ 7 ਭੈਣਾਂ ਨੇ ਸਾਰ ਗ੍ਰੰਥ ਨੂੰ ਸ਼ਹੀਦ ਕਰਕੇ ਗਏ ਆ। ਸਾਰੇ ਹੀ ਮਕਾਨ ਨੂੰ ਅੱਗ ਲਾ ਗਏ ਸੀ। ਸਤਵੀਰ ਸਿੰਘ ਦਾ ਉਹ ਮਾਣ ਤਾਂ ਅੱਜ ਆ ਦੁਨੀਆਂ 'ਚ ਹੈ। ਮੈਂ ਸਤਵੀਰ ਜੀ ਨੂੰ ਕਿਹਾ ਵੀ ਜਗ੍ਹਾ ਥੋੜ੍ਹ ਜਾਣੀ ਆ, ਹਜੇ ਵੀ ਸਾਥੀ ਬਹੁਤ ਬਾਹਰ ਖੜ੍ਹੇ ਆ, ਇਸ ਕਰਕੇ ਜਿੱਥੇ ਵੀ ਐਡਜਸਟ ਹੋਣਾ ਮੈਨੂੰ ਪਤਾ
ਸਮਾਂ ਬਹੁਤ ਥੋੜ੍ਹਾ, ਮੈਨੂੰ ਛੋਟੀ ਪਾਰਟੀ CPIM ਨੂੰ ਸੋਚ ਸਮਾਜ ਦੇਣ ਦਾ ਮੈਨੂੰ ਮੌਕਾ ਦਿੱਤਾ ਅਤੇ ਮੈਂ ਸੁਰੀਰ ਜੀ ਦਾ ਪਰਿਵਾਰ ਦਾ ਆਪਣੇ ਪਰਿਵਾਰ ਵੱਲੋਂ ਇਸ ਸੰਬੰਧ ਦੇ ਤੌਰ 'ਤੇ ਮਾਤਾ ਜੀ ਨੂੰ ਅਤੇ ਕਾਂਗਰਸ ਪਾਰਟੀ ਮਹਾਂਸਭਾ ਜ਼ਿਲ੍ਹਾ ਸਕੱਤਰ ਸੂਬਾ ਕਮੇਟੀ ਵੱਲੋਂ ਸੂਬਾ ਸਕੱਤਰ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ। ਔਰ ਜਦੋਂ ਮੈਂ ਭੇਟ ਕਰਦਾ ਮੇਰਾ ਸਿਰ ਨੀਵਾਂ ਆਉਂਦਾ ਇਸ ਪਰਿਵਾਰ ਦੇ ਅੱਗੇ। ਅੱਜ ਚੁਣੌਤੀਆਂ ਦੇਸ਼ ਨੂੰ ਤਿੰਨ ਹੈ, ਸਮਾਂ ਨਹੀਂ ਜ਼ਿਆਦਾ। ਅੱਜ ਫਿਰਕਾ ਪ੍ਰਸਤ ਕੋਈ ਹੋਵੇ ਮੈਂ ਹੋਵਾਂ, ਇਹਦੇ ਖਿਲਾਫ਼ ਸੈਕਟਰ 'ਚ ਰਨ ਇਕੱਠੇ ਹੋ ਕੇ ਲੜਨਾ। ਸੰਵਿਧਾਨ ਦੀ ਰਾਖੀ ਕਰਨੀ, ਦੇਸ਼ ਦੀ ਰਾਖੀ ਕਰਨੀ ਅੱਜ ਮੁੱਖ ਕਾਜ ਹੈ। ਕਾਂਗਰਸ ਪਾਰਟੀਆਂ CPI CPM ਅੱਜ ਅਸੀਂ ਸੈਕਟਰ 'ਚ ਰਨ ਨਾਲ ਗੱਲ ਜੋੜ ਕਰਕੇ ਅਸੀਂ ਤਗੜੇ ਹੋ ਕੇ ਲੜਾਂਗੇ, ਇਹਨਾਂ ਗੱਲਾਂ ਨੂੰ ਪਛਾੜਾਂਗੇ। ਇਹ ਮੈਂ ਗੱਲ ਕਹਿੰਦਾ ਹੋਇਆ ਜਿਹੜਾ ਸ਼ਹੀਦ ਭਗਤ ਸਿੰਘ ਨਗਰ ਵੱਲੋਂ ਸੂਬਾ ਕਮੇਟੀ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ ਮਾਤਾ ਜੀ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਅਤੇ ਪਵਿੱਤਰ ਹਾਜ਼ਰੀ 'ਚ ਅੱਜ ਦੇ ਸ਼ੋਕਮਈ ਇਕੱਠ ਦੇ ਵਿੱਚ ਸਮੂਹ ਇਕੱਤਰ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੇ ਵੱਡੇ ਵੀਰ ਸਤਵੀਰ ਜੀ ਦੀ ਮਾਤਾ ਦਾ ਚਲੇ ਜਾਣਾ, ਮੈਂ ਸਮਝਦਾ ਕਿ ਇਸ ਪਰਿਵਾਰ ਲਈ ਅਤੇ ਇਲਾਕੇ ਲਈ ਬੜਾ ਦੁੱਖ ਦੀ ਘੜੀ ਹੈ। ਜਿਸ ਤਰ੍ਹਾਂ ਪਹਿਲਾਂ ਵੀ ਬੁਲਾਰਿਆਂ ਨੇ ਦੱਸਿਆ ਕਿ ਇਹਨਾਂ ਦੇ ਪਿਤਾ ਜੀ ਨੂੰ ਜਦੋਂ ਸ਼ਹੀਦ ਕਰ ਦਿੱਤਾ ਗਿਆ, ਕਿਸੇ ਪਰਿਵਾਰ ਦੇ ਮੁਖੀ ਦਾ ਚਲੇ ਜਾਣਾ ਔਰ ਉਸ ਪਰਿਵਾਰ ਦੇ ਮੁਖੀ ਦੇ ਜਾਣ ਤੋਂ ਬਾਅਦ ਉਸ ਪਰਿਵਾਰ ਦੀ ਮੋਢੀ ਜਿਹੜੇ ਔਰਤ ਕਹਿ ਲਈਏ ਜਾਂ ਉਹਨਾਂ ਦੇ ਉੱਤੇ ਜਿਹੜੀ ਜ਼ਿੰਮੇਵਾਰੀ ਪੈਂਦੀ ਹੈ, ਜਾਂ ਮਾਤਾ ਜੀ ਜਿਹੜੇ ਉਸ ਟਾਈਮ ਸੀਗੇ, ਸਤਵੀਰ ਜੀ ਦੇ, ਜਸਵੀਰ ਜੀ ਦੇ, ਸਾਡੀਆਂ ਭੈਣਾਂ ਦੇ, ਉਹਨਾਂ ਦੇ ਉੱਤੇ ਜ਼ਿੰਮੇਵਾਰੀ ਜਿਹੜੀ ਪਈ ਅਤੇ ਹੋ ਸਕਦਾ ਸਾਡੇ ਵਰਗੇ ਬੁਲਾਰੇ ਜਦੋਂ ਇਹਨਾਂ ਦੇ ਫਾਦਰ ਸਾਹਿਬ ਦੇ ਭੋਗ 'ਤੇ ਵੀ ਇਹੀ ਕਹਿੰਦੇ ਹੋਣਗੇ, ਅਰਦਾਸ 'ਚ ਵੀ ਬੇਨਤੀਆਂ ਇਹੀ ਕੀਤੀਆਂ ਹੋਣਗੀਆਂ ਕਿ ਭਾਣਾ ਮੰਨਣ ਦਾ ਪਰਮਾਤਮਾ ਸਾਨੂੰ ਬਲ ਬਖਸ਼ੇ। ਮੈਂ ਸਮਝਦਾ ਜਿਹੜੇ ਪਰਿਵਾਰ ਦੇ ਵਿੱਚ ਐਡੇ ਵੱਡੇ ਖੱਬੇ ਪੈ ਜਾਂਦੇ ਆ, ਘਾਟੇ ਪੈ ਜਾਂਦੇ ਆ, ਇਹ ਸ਼ਬਦ ਬੜਾ ਛੋਟਾ ਹੈ ਕਿ ਭਾਣਾ ਮੰਨਣ ਦਾ ਬਲ ਬਖਸ਼ੇ ਕਿਉਂਕਿ ਗੁਰੂ ਨੇ ਸਾਨੂੰ ਬਖਸ਼ਿਆ, ਪਰ ਇਹ ਮੰਨਣਾ ਅਤੇ ਸਹਿਣਾ ਜਿਹੜਾ ਹੱਡਾਂ 'ਤੇ ਹੈ ਬਹੁਤ ਔਖਾ ਹੁੰਦਾ। ਧੰਨ ਹੈ ਉਹ ਮਾਤਾ ਜੀ ਸਤਵੀਰ ਜੀ ਦੇ ਜਿਨ੍ਹਾਂ ਨੇ ਆਪਣੇ ਐਡੇ ਵੱਡੇ ਖਲਾਅ ਤੋਂ ਬਾਅਦ, ਐਡੇ ਵੱਡੇ ਮੈਂ ਸਮਝਦਾ ਘਾਟੇ ਤੋਂ ਬਾਅਦ ਪਰਿਵਾਰ ਨੂੰ ਇੱਥੋਂ ਤੱਕ ਲੈ ਕੇ ਆਉਂਦਾ। 2005 ਤੋਂ ਬਾਅਦ ਜਦੋਂ ਮੇਰੀ ਇੱਥੇ ਬਤੌਰ ਤਹਿਸੀਲਦਾਰ ਨਿਯੁਕਤੀ ਹੋਈ, ਉਸ ਵੇਲੇ ਵੀ ਕਾਂਗਰਸ ਪਾਰਟੀ ਦੀ ਸਰਕਾਰ ਸੀ, ਪਰ ਮੈਂ ਸਮਝਦਾ ਉਸ ਵੇਲੇ ਸ਼ਾਇਦ ਯੂਥ ਦੇ ਪ੍ਰੈਜੀਡੈਂਟ ਸੀ। ਪਰ ਕਈ ਵਾਰੀ ਸਿਆਸੀ ਬੰਦਿਆਂ ਦੇ ਵਿੱਚ ਬੜੀ ਆਕੜ ਆ ਜਾਂਦੀ ਹੈ, ਕਈ ਵਾਰੀ ਸਰਕਾਰਾਂ ਦਾ ਵੀ ਬੜਾ ਗੁਮਾਨ ਹੁੰਦਾ ਹੈ। ਪਰ ਇਸ ਮੇਰੇ ਵੀਰ ਨੇ ਬੜੀ ਹਲੀਮੀ ਨਾਲ ਹੀ ਹਮੇਸ਼ਾ ਹਰੇਕ ਅਫਸਰ ਨਾਲ, ਹਰੇਕ ਇਨਸਾਨ ਨਾਲ ਪੇਸ਼ ਹੋਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈ, ਅਤੇ ਮੈਂ ਸਮਝਦਾ ਕਿ ਸਾਡੀ ਉਸ ਮਾਤਾ ਦੀ ਇੱਕ ਸਿੱਖਿਆ ਸੀ ਜਿਹੜੀ ਕਿ ਇਹਨਾਂ ਨੇ ਆਪਣੀ ਨਿੱਜੀ ਤੌਰ 'ਤੇ ਹੱਥਾਂ 'ਤੇ ਥਾਂ ਬਣਾਈ। ਇਸ ਕਰਕੇ ਅੱਜ ਉਸ ਮਾਤਾ ਜੀ ਦੇ ਜਾਣ ਨਾਲ ਸਾਡੀਆਂ ਭੈਣਾਂ ਨੂੰ, ਦੋਨੋਂ ਭਰਾਵਾਂ ਨੂੰ ਬੜਾ ਵੱਡਾ ਘਾਟਾ ਪਿਆ। ਜਿੱਥੇ ਭਾਵੇਂ ਮੈਂ ਸ਼੍ਰੋਮਣੀ ਅਕਾਲੀ ਦਲ ਜਿਹੜੀ ਕਾਂਗਰਸ ਪਾਰਟੀ ਦੇ ਵਿਰੋਧੀ ਪਾਰਟੀ 'ਚ ਹੈ, ਪਰ ਇੱਕ ਇਹੋ ਜਿਹੀ ਮਾਤਾ ਦੀ ਦਿੱਤੀ ਹੋਈ ਗੁਰਤੀ ਕਰਕੇ ਅੱਜ ਇਸ ਭਰਾ ਦਾ ਪਿਆਰ ਸੀ ਕਿ ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਉਸ ਕਾਲੇ ਦੌਰ ਦੇ ਵਿੱਚ ਵੀ ਭਾਵੇਂ ਘਾਟਾ ਚੱਲਿਆ ਉਸ ਪਰਿਵਾਰ ਨੂੰ ਜਿਹਨਾਂ ਦੇ ਫਾਦਰ ਸਾਹਿਬ ਗਏ ਆ, ਤਾਂ ਮੈਂ ਆਪਣੇ ਵੱਲੋਂ ਅਤੇ ਆਪਣੀ ਪਾਰਟੀ ਵੱਲੋਂ ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ। ਅਤੇ ਇਹੀ ਜਿਵੇਂ ਸਾਰਿਆਂ ਨੇ ਰਲ ਕੇ ਆਪਾਂ ਅਰਦਾਸ ਕੀਤੀ ਹੈ ਕਿ ਪਰਮਾਤਮਾ ਦੇ ਚਰਨਾਂ 'ਚ ਇੱਕ ਵਾਰ ਫਿਰ ਇਹੀ ਅਰਦਾਸ ਬੇਨਤੀ ਕਰਦਾ ਕਿ ਪਰਮਾਤਮਾ, ਮਾਤਾ ਦੇ ਜਾਣ ਦਾ ਖਿਲਾਫ ਬਹੁਤ ਵੱਡਾ ਹੁੰਦਾ, ਮੈਂ ਵੀ ਥੋੜ੍ਹੀ ਦੇਰ ਪਹਿਲਾਂ ਇਹ ਚੱਲਿਆ, ਅਤੇ ਮਾਤਾ ਜੀ ਦੇ ਨੂੰ ਚਰਨ ਕਮਲਾਂ ਦੇ ਵਿੱਚ ਨਿਵਾਸ ਬਖਸ਼ਣ, ਇਸ ਪਰਿਵਾਰ ਨੂੰ ਪਿੱਛੇ ਭਾਣਾ ਮੰਨਣ ਦਾ ਬਲ ਬਖਸ਼ਣ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ ਤੁਹਾਨੂੰ ਦੱਸ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਿਰਾਜਨਾ। ਪਿਆਰੀ ਸਾਧ ਸੰਗਤ ਜੀ, ਗੁਰਬਾਣੀ ਦਾ ਵਾਕਾ ਹੈ, ਰਾਣਾ ਰਾਓ ਨਾ ਕੋ ਰਹੇ ਰੰਗ ਨਾ ਤੋਂ ਕੀਜ, ਬਾਰੀ ਆਪੋ ਆਪਣੀ ਕੋਈ ਵੀ ਬੰਦੇ ਚੀਜ, ਜਿਹਾ ਚੀਜ਼ ਲਿਖਿਆ ਅਤੇ ਇਹ ਹੁਕਮ ਕਮਾਏ, ਕੱਢੇ ਆਏ ਨਾਨਕਾ ਸੱਦੇ ਉੱਠ ਜਾਏ ਦੇ ਮਹਾਂਵਾਕ ਅਨੁਸਾਰ। ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਬਿਸ਼ਨ ਕੌਰ ਜੀ, ਜਿੰਨੀ ਪ੍ਰਭੂ ਪਰਮਾਤਮਾ ਤੋਂ ਸਵਾਸਾਂ ਦੀ ਪੂੰਜੀ ਲੁਕਾ ਕੇ ਲਿਆਏ ਸੀ,
ਉਸ ਨੂੰ ਭੋਗਦੇ ਹੋਏ ਪਰਮਾਤਮਾ ਦੇ ਚਰਨਾਂ ਵਿੱਚ ਜਾਵਰਾ ਜੀ ਨੇ ਇਹਨੂੰ ਸਤਵੀਰ ਜੀ ਜਸਵੀਰ ਜੀ ਅਤੇ ਕਾਮਾ ਸਾਹਿਬ ਜੋ ਕਿ ਇਲਾਕੇ ਦੇ ਸਾਰੇ ਹੀ ਤਕਰੀਬਨ ਜਿੰਨੇ ਵੀ ਮਜਿਸ ਜ਼ਿਲ੍ਹੇ ਦੇ ਪੰਜਾਬ ਭਰ ਦੇ ਅੱਜ ਇੱਥੇ ਸਤਵੀਰ ਸਿੰਘ ਉਹਨਾਂ ਦੇ ਨਾਲ ਅਤੇ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਏ ਨੇ ਉਹ ਕੌਲੀਆਂ ਅਤੇ ਬੋਲੀਆਂ ਰਾਤਾਂ ਖੱਦਰ ਜੀ 1900 ਮੈਂ ਕਹਾਂਗਾ ਕਿ 78 ਤੋਂ ਲੈ ਕੇ 1992-93 ਤੱਕ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਉਹ ਦੰਦ ਲਾਉਂਦੇ ਫਿਰਦੇ ਅੱਤਵਾਦੀ ਬਾਬਾ ਜੀ ਆਪਾਂ ਸਾਰਿਆਂ ਨੇ ਉਹ ਜਿਹੜਾ ਪੰਜਾਬ ਦਾ ਦਰਦ ਹੈ ਆਪਣੇ ਪਿੰਡੇ ਦੇ ਉੱਪਰ ਹੁੰਦਾ ਜੀ ਜੋ ਇਸ ਪਰਿਵਾਰ ਦੇ ਵੱਡੇ ਬਜ਼ੁਰਗ ਔਰ ਸਰਦਾਰ ਸੁੰਦਰ ਸਿੰਘ ਜੀ ਜਿਨ੍ਹਾਂ ਨੇ ਹਿੰਦੁਸਤਾਨ ਦੀ ਆਜ਼ਾਦੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਔਰ ਬਜ਼ੁਰਗਾਂ ਦੇ ਦਰਸਾਏ ਹੋਏ ਪੂਰਨਿਆਂ 'ਤੇ ਚੱਲਦੇ ਹੋਏ ਸਾਡੇ ਬਜ਼ੁਰਗ ਅਮਰ ਸ਼ਹੀਦ ਸਰਦਾਰ ਬਲਵੰਤ ਸਿੰਘ ਜੀ ਹੋਣੇ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ ਔਰ ਪੰਜਾਬ ਨੂੰ ਅਮਨ ਅਤੇ ਸ਼ਾਂਤੀ ਲਿਆ ਕੇ ਦਿੱਤੀ ਭਾਵੇਂ ਆਪਣੀ ਉਹਨਾਂ ਦੀ ਜਾਨ ਤੋਂ ਫਰਤ ਹੋਣਾ ਔਰ ਇਹ ਸਾਰੀਆਂ ਗੱਲਾਂ ਦੇ ਪਿੱਛੇ ਮਾਤਾ ਬਿਸ਼ਨ ਕੌਰ ਜੀ ਹੋਣ ਦਾ ਬਹੁਤ ਵੱਡਾ ਯੋਗਦਾਨ ਹੈ ਆਪਣੇ ਘਰ ਵਾਲੇ ਨੂੰ ਕਹਿਣਾ ਕਿ ਤੁਸੀਂ ਲੋਕ ਸੇਵਾ ਦੇ ਵਾਸਤੇ ਤੁਹਾਨੂੰ ਘਰ ਦਾ ਕੋਈ ਫਿਕਰ ਨਹੀਂ ਵੱਡਾ ਪਰਿਵਾਰ ਸੀ 7 ਭੈਣਾਂ ਅਤੇ 2 ਪੁੱਤਰ ਅਤੇ ਕਬੀਲਦਾਰੀ ਵੀ ਬਹੁਤ ਵੱਡੀ ਪਰ ਫਿਰ ਵੀ ਆਪਣੇ ਘਰ ਵਾਲੇ ਨੂੰ ਔਰ ਉਹਨਾਂ ਤੋਂ ਬਾਅਦ ਸਤਵੀਰ ਸਿੰਘ ਨੂੰ ਇਹ ਖੁੱਲ੍ਹੀ ਛੁੱਟੀ ਦਿੱਤੀ ਵੀ ਤੂੰ ਪੁੱਤ ਦੇਸ਼ ਦੀ ਇਲਾਕੇ ਦੀ ਔਰ ਪੰਜਾਬ ਦੀ ਸੇਵਾ ਦੇ ਵਾਸਤੇ ਅੱਗੇ ਆ ਇਹ ਇਨਸਾਨੀ ਜਾਮਾ ਆਪਾਂ ਨੂੰ ਭਲੇ ਦੇ ਕੰਮ ਨੇਕੀ ਦੇ ਕੰਮ ਗਰੀਬ ਗੁਰਬੇ ਦੀ ਸੇਵਾ ਕਰਨ ਦੇ ਵਾਸਤੇ ਕਿੱਥੇ ਕਿਤੇ ਕੋਈ ਅੱਤਿਆਚਾਰ ਹੁੰਦਾ ਉਸੇ ਨਾਲ ਖੜ੍ਹੇ ਹੋਣ ਦੇ ਵਾਸਤੇ ਔਰ ਪ੍ਰਭੂ ਪਰਮਾਤਮਾ ਦੀ ਬੰਦਗੀ ਕਰਕੇ ਇਹ ਜਿਹੜੀ ਸਾਡੀ ਆਤਮਾ ਪਰਮਾਤਮਾ ਦੇ ਨਾਲੋਂ ਵਿਛੜੀ ਹੋਈ ਹੈ ਉਸ ਦਾ ਮੇਲ ਮਿਲਾਪ ਕਰਾਉਣ ਵਾਸਤੇ ਇਹ ਇਨਸਾਨੀ ਜਾਮਾ ਬਣ ਰਿਹਾ ਕਿਉਂਕਿ ਮੈਨੂੰ ਇਸ਼ਾਰਾ ਹੋਇਆ ਚੋਂ ਇਹ ਥੋੜ੍ਹਾ ਜਿਹਾ ਇਕੱਠ ਕਰ ਲਓ ਔਰ ਨਾਲ ਦੀ ਨਾਲ ਕਿਉਂਕਿ ਬਜ਼ੁਰਗ ਸਾਡੇ ਸਾਹਿਬ ਬਲਵੰਤ ਸਿੰਘ ਜੀ ਹੁਣ ਜਿੱਥੇ ਚੇਅਰਮੈਨ ਵੀ ਰਹੇ ਗੰਗਾ ਸਾਡੇ ਸੰਮਤੀ ਦੇ ਬਹੁਤ ਲੰਮਾ ਸਮਾਂ ਇਸ ਪਿੰਡ ਦੇ ਸਰਪੰਚ ਦੇ ਤੌਰ 'ਤੇ ਉਹਨਾਂ ਨੇ ਬਹੁਤ ਇਸ ਪਿੰਡ ਦੀ ਵੀ ਇਲਾਕੇ ਦੀ ਵੀ ਸੇਵਾ ਵੀ ਕੀਤੀ ਔਰ ਜਿਸ ਵੇਲੇ ਸਰਦਾਰ ਸਾਡੇ ਦਿਲਬਾਗ ਸਿੰਘ ਜੀ ਇਸ ਇਲਾਕੇ ਦੇ ਵਿੱਚ ਆਏ ਕਿਉਂਕਿ ਪਹਿਲਾਂ ਉਹਨਾਂ ਨੇ 1967 ਦੇ ਵਿੱਚ ਬੰਗਿਆਂ ਤੋਂ ਇਲੈਕਸ਼ਨ ਲੜੀ ਸੀ ਔਰ ਫਿਰ ਬੰਗਾ ਰਿਜ਼ਲਵ ਹੋ ਗਿਆ ਫਿਰ ਨਵੇਂ ਸ਼ਹਿਰ ਦੇ ਵਿੱਚ ਆ ਗਏ ਔਰ ਉਹਨਾਂ ਦੇ ਨਾਲ ਮੁੰਡੇ ਦੇ ਨਾਲ ਮੁੰਡਾ ਜੇ ਇੱਦਾਂ ਨਹੀਂ ਹੋਈ ਵੀ ਜੇ ਕਿਤੇ ਔਖੀ ਘੜੀ ਆ ਗਈ ਜੇ ਕਿਤੇ ਪਰਖ ਦੀ ਘੜੀ ਆ ਗਈ ਤਾਂ ਮੈਂ ਕਹਾਂਗਾ ਗੁੱਸਾ ਨਾ ਕਰਿਓ ਸਤਵੀਰ ਜੀ ਜਸਵੀਰ ਜੀ ਅਤੇ ਪਾਰਟੀ ਨੂੰ ਵੀ ਪਿੱਠ ਦਿਖਾ ਦਿੱਤੀ ਪਿੱਠ ਦਿਖਾਉਣ ਦੀ ਮਤਲਬ ਵੀ ਤੁਹਾਡਾ ਫੈਸਲਾ ਗਲਤ ਹੈ 1980 ਦੇ ਵਿੱਚ ਮੈਨੂੰ ਯਾਦ ਹੈ ਰਾਣਾ ਜੀ ਬੈਠੇ ਨੇ ਵਰਿੰਦਰ ਭਾਜੀ ਔਰ ਇਹਨਾਂ ਦੇ ਬਜ਼ੁਰਗਾਂ ਨੂੰ ਇੱਥੋਂ ਟਿਕਟ ਮਿਲੀ ਸੀ ਸਾਡੇ ਰਾਣਾ ਮੋਤੀ ਸਿੰਘ ਜੀ ਉਹਨਾਂ ਨੂੰ ਠੀਕ ਹੈ ਇਲਾਕੇ ਨੇ ਫੈਸਲਾ ਕੀਤਾ ਵੀ ਭਾਈ ਇਹ ਜਿਹੜਾ ਫੈਸਲਾ ਹੈ ਸੇਵਾਦਾਰ ਸਾਹਿਬ ਦਿਲਬਾਗ ਸਿੰਘ ਜੀ ਹੈ ਉਹ ਆਜ਼ਾਦ ਖੜ੍ਹੇ ਹੋਏ ਅਤੇ ਪਾਰਟੀ ਨੂੰ ਕਿਹਾ ਵੀ ਤੁਸੀਂ ਦੁੱਖ ਲਓ ਸਾਡੇ ਫਿਰ ਸਮਾਂ ਆ ਜਾਊਗਾ ਅਸੀਂ ਪਾਰਟੀ ਦੀ ਸੇਵਾ ਕਰਾਂਗੇ ਔਰ ਸਾਹਿਬ ਦਿਲਬਾਗ ਸਿੰਘ ਉਹਨਾਂ ਦੇ ਨਾਲ ਉਹਨਾਂ ਨੇ ਮੋਢੇ ਨਾਲ ਮੋਢਾ ਲਾ ਕੇ ਸਤਵੀਰ ਹੋਈਆਂ ਉਹਨਾਂ ਨੇ ਔਰ ਇਹਨਾਂ ਦੇ ਬਜ਼ੁਰਗਾਂ ਨੇ ਉਹਨਾਂ ਨੂੰ ਉਠਾਇਆ ਔਰ ਇਸੇ ਤਰ੍ਹਾਂ ਫਿਰ 1997 ਦੇ ਵਿੱਚ ਪਾਰਟੀ ਤੋਂ ਗਲਤ ਫੈਸਲਾ ਹੋ ਗਿਆ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਉਹਨਾਂ ਨੂੰ ਟਿਕਟ ਨਾ ਦੇ ਕੇ ਘਰ ਦੇ ਵਿੱਚ ਹੀ ਕੁਛ ਫੁੱਟ ਪਾਉ ਜਿਹੜੀਆਂ ਤਾਕਤਾਂ ਪਾਰਟੀ ਦੇ ਵਿੱਚ ਸੀ ਉਹਨਾਂ ਨੇ ਘਰ ਦੇ ਵਿੱਚ ਹੀ ਇੱਦਾਂ ਦਾ ਕੰਮ ਕਰਤਾ ਔਰ ਫਿਰ ਸਾਰੇ ਮੈਂ ਕਹਾਂਗਾ ਕਿ ਇਲਾਕੇ ਨੇ ਕਿ ਨਹੀਂ ਪਾਰਟੀ ਨੂੰ ਕਿਹਾ ਰੁਕ ਲਓ ਹਾਲੇ ਸਮਾਂ ਸੋ ਕਹਿਣ ਦਾ ਭਾਵ ਹੈ ਕਿ ਇਸ ਪਰਿਵਾਰ ਨੇ ਜਿੱਥੇ ਪਾਰਟੀ ਦਾ ਵੀ ਬਹੁਤ ਸਾਥ ਦਿੱਤਾ ਉੱਥੇ ਨਾਲ ਦੀ ਨਾਲ ਜਿਹੜੀ ਜ਼ਮੀਰ ਦੀ ਆਵਾਜ਼ ਹੈ ਇਲਾਕੇ ਦੀ ਆਵਾਜ਼ ਆ ਉਹਨੂੰ ਵੀ ਸੁਣਿਆ ਪਰ ਸਤਵੀਰ ਜੀ ਕਿਉਂਕਿ ਅੱਜ ਸਮਾਂ ਨਹੀਂ ਹੈਗਾ ਮੇਰੀ ਵਾਰ ਨੂੰ ਵੀ ਥੋੜ੍ਹਾ ਜਿਹਾ ਜ਼ਮੀਰ ਨੂੰ ਜਿਹੜਾ ਜਗਾ ਕੇ ਰੱਖ ਦੇ ਮੇਰੇ ਨਾਲ ਵੀ ਬਹੁਤ ਵੱਡਾ ਦੁੱਖ ਹੋਇਆ ਸੀ ਕਹਿਣਾ ਨਹੀਂ ਸੀ ਮੈਂ ਚਾਹੁੰਦਾ ਮਨ ਮੇਰਾ ਭਰਿਆ ਸੀ ਪਿੱਛੋਂ ਹੱਥ ਨਾਲ ਲਾ ਕੋਈ ਗੱਲ ਨਹੀਂ ਪੁੱਤ ਸਿਆਸੀ ਪਰਿਵਾਰ ਹੈ ਔਰ ਮਾਤਾ ਜੀ ਨੇ ਸਿਆਸਤ ਦੇ ਵਿੱਚ ਹੀ ਰਹੇ ਆ ਆਪਾਂ ਸਾਰਿਆਂ ਨੂੰ ਸਿਆਸੀ ਗੁੜਤੀ ਦੇ ਕੇ ਗਏ ਆ
ਚਿੰਤਾ ਨਹੀਂ ਕਦੇ ਦੀ ਹੁੰਦੀ। ਜੇ ਲੋਕਾਂ ਦੇ ਵਿੱਚ ਨਹੀਂ ਆਪਾਂ ਗੱਲ ਕਰਾਂਗੇ ਤਾਂ ਕਿੱਥੇ ਆਪਾਂ ਬਾਥਰੂਮ ਦੇ ਵਿੱਚ ਗੱਲ ਕਰਨੀ। ਸੋ ਕਿਉਂਕਿ ਮਾਤਾ ਜੀ ਨੂੰ ਸੱਚ 'ਤੇ ਪਹਿਰਾ ਦੇਣ ਦਾ ਜੋ ਸਾਨੂੰ ਉਹਨਾਂ ਨੇ ਗੁੜਤੀ ਦੇ ਕੇ ਗਏ ਨੇ, ਉਸੇ ਦੇ ਉੱਪਰ ਚੱਲਦੇ ਹੋਏ ਸਤਵੀਰ ਸਿੰਘ ਜੀ ਹੋਣੀ ਜਿੱਥੇ ਯੂਥ ਕਾਂਗਰਸ ਦੇ ਵਿੱਚ, ਕਿਉਂਕਿ ਮੈਨੂੰ ਇਸ ਪਰਿਵਾਰ ਦੇ ਨਾਲ, ਮੇਰੇ ਬਜ਼ੁਰਗਾਂ ਨੂੰ ਵੀ ਇਸ ਪਰਿਵਾਰ ਦੇ ਨਾਲ ਬਹੁਤ ਨੇੜੇ ਦਾ ਰਿਸ਼ਤਾ ਰਿਹਾ। ਔਰ ਬਜ਼ੁਰਗਾਂ ਨੇ ਸਾਡੇ ਚੌਧਰੀ ਜਗਤ ਰਾਮ ਜੀ ਨੇ ਇਹਨਾਂ ਦੇ ਬਜ਼ੁਰਗਾਂ ਦੀ ਰਲ ਮਿਲ ਕੇ ਬੜੀ ਸੇਵਾ ਇਲਾਕੇ ਦੀ ਕੀਤੀ। ਔਰ ਜਿਸ ਵੇਲੇ ਸਤਵੀਰ ਸਿੰਘ ਉਹਨਾਂ ਨੂੰ ਯੂਥ ਕਾਂਗਰਸ ਦਾ ਜ਼ਿਲ੍ਹੇ ਦਾ ਪ੍ਰਧਾਨ ਬਣਾ ਕੇ ਲਿਆਂਦਾ, ਸਰਦਾਰ ਹਰਬੰਸ ਸਿੰਘ ਜੀ, ਮਨਜੀਤ ਸਿੰਘ ਬਾੜਵਾ ਜੀ ਸਾਰੇ ਜਿਹੜੇ ਬੈਠੇ ਆ, ਵੀ ਆਪਾਂ ਸਾਰਿਆਂ ਨੇ ਇਹਨਾਂ ਦਾ ਪੂਰਾ ਸਾਥ ਮਿਲਾ ਜੀ ਦਿੱਤਾ। ਰਵਨੀਤ ਸਿੰਘ ਜੀ, ਆਪਾਂ ਸਾਰਿਆਂ ਨੇ, ਭਜਨ ਸਿੰਘ ਜੀ, ਭਰੋਣੀ ਭਾਅ ਜੀ ਸਾਰੇ ਬੈਠੇ ਆ, ਕੋਈ ਇਹ ਨਹੀਂ ਗਈ। ਆਪਾਂ ਟੰਗ ਸਾਹਿਬ ਉਸ ਵੇਲੇ ਸਾਥ ਦਿੱਤਾ, ਔਰ ਫਿਰ ਵੱਡੀ ਕਾਂਗਰਸ ਆ ਉਹਨਾਂ ਨੂੰ ਪ੍ਰਧਾਨ ਬਣਾ ਕੇ ਇਲਾਕੇ ਦੀ ਸੇਵਾ ਦਿੱਤੀ ਆ। ਔਰ ਹੁਣ ਕੈਪਟਨ ਅਮਰਿੰਦਰ ਸਿੰਘ ਜੀ ਹੋਣ ਦੇ ਇਹਨਾਂ ਨੂੰ ਬੰਗੇ ਹਲਕੇ ਦਾ ਇੰਚਾਰਜ ਲਾਇਆ। ਸੋ ਮੇਰੀ ਬੇਨਤੀ ਹੈ ਸਤਵੀਰ ਜੀ ਕਿ ਤਨਦੇਹੀ ਦੇ ਨਾਲ ਤੁਸੀਂ ਪਹਿਲਾਂ ਵੀ ਕੰਮ ਕੀਤਾ, ਔਰ ਗਾਹਾਂ ਵੀ ਤੁਸੀਂ ਤਨਦੇਹੀ ਦੇ ਨਾਲ ਕੰਮ ਕਰੋਗੇ। ਸ਼ਰਧਾ ਦੇ ਫੁੱਲ ਭੇਟ ਕਰਨ ਸਤਿਗੁਰੂ ਸਾਹਿਬ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਸੁਭਾਇਮਾਨ ਸਨਮਾਨਯੋਗ ਗੁਰੂ ਖਾਲਸਾ ਸਾਹਿਬ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸੱਚੇ ਪਾਤਸ਼ਾਹ ਨੇ ਜਿੰਨਾ ਸਮਾਂ ਮਾਤਾ ਜੀ ਨੂੰ ਇਸ ਸੰਸਾਰ 'ਤੇ ਰਹਿਣ ਲਈ ਬਖਸ਼ਿਸ਼ ਕੀਤਾ ਸੀ, ਉਹਦੀ ਉਹ ਬਹੁਤ ਸੁਚੱਜੀ ਵਰਤੋਂ ਕਰਕੇ ਸਰੀਰਕ ਤੌਰ 'ਤੇ ਸਾਡੇ ਸਭ ਪਾਸੋਂ ਵਿਦਾਈ ਲੈ ਚੁੱਕੇ ਹਨ। ਔਰ ਜੋ ਵਿਧਾਨ ਹੈ, ਜਦੋਂ ਕੋਈ ਸਰੀਰ ਸਾਡੇ ਪਾਸੋਂ ਸਰੀਰੀ ਵਿਛੋੜਾ ਦਿੰਦਾ, ਅਸੀਂ ਆਪਣੇ ਵੱਖ ਵੱਖ ਅਕੀਦਿਆਂ ਦੇ ਧਾਰਮੀ ਲੋਕ ਆਪਣੇ ਧਾਰਮਿਕ ਗ੍ਰੰਥਾਂ ਤੋਂ ਸੇਧ ਲੈ ਕੇ ਆਪਣੇ ਡਿੱਗਦੇ ਹੋਏ ਮਨਾਂ ਨੂੰ ਖੜ੍ਹਾ ਕਰਨ ਦਾ ਯਤਨ ਕਰਦੇ ਹਾਂ, ਕਿਉਂਕਿ ਪਰਿਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨਾਂ ਨਾਲ ਜੁੜਿਆ ਹੋਇਆ ਪਰਿਵਾਰ ਹੈ। ਇਸ ਕਰਕੇ ਇਸ ਦੁਖਦ ਸਮੇਂ ਦੇ ਉੱਤੇ ਪਰਿਵਾਰ ਨੇ ਆਪਣੇ ਡਿੱਗੇ ਹੋਏ ਮਨਾਂ ਨੂੰ ਢਾਰਸ ਦੇਣ ਲਈ ਗੁਰਬਾਣੀ ਦਾ ਸਹਾਰਾ ਲਿਆ। ਸਾਨੂੰ ਵੀ ਇਸ ਗੱਲ ਦਾ ਅਹਿਸਾਸ ਕਰਾਉਣ ਲਈ ਬੁਲਾਰਿਆਂ ਨੂੰ ਬੋਲਣਾ ਚਾਹੀਦਾ ਕਿ ਭਾਈ ਤੁਹਾਡਾ ਵੀ ਵਕਤ ਕਿਸੇ ਵੇਲੇ ਆ ਸਕਦਾ, ਤੁਸੀਂ ਕਿਹੜੇ ਕੰਮ ਕਰੋ ਕਿਹੜੇ ਨਾ ਕਰੋ। ਪਰੰਤੂ ਕਈ ਵਾਰੀ ਆਪਾਂ, ਕਿਉਂਕਿ ਰਾਜਨੀਤਿਕ ਲੋਕ ਹਾਂ, ਰਾਜਨੀਤੀ ਦੇ ਵਿੱਚ ਵਿਚਰਨ ਵਾਲੇ ਹਾਂ, ਆਪਣੀਆਂ ਆਪਣੀਆਂ ਪਾਰਟੀਆਂ ਦੀਆਂ ਗੱਲਾਂ ਵੀ ਹੋਣ ਲੱਗ ਪੈਂਦੀਆਂ। ਬਹੁਤ ਐਸੀ ਸੱਚਾਈ ਹੈ, ਜਿਹੜੀ ਮਰਜ਼ੀ ਪਾਰਟੀ ਚਲੇ ਜਾਓ ਉੱਥੇ ਵੀ ਆਈ ਜਾਂਦੀ ਹੈ। ਬੇਸ਼ੱਕ ਕੋਈ ਕਿਸੇ ਵੱਡੀ ਤੋਂ ਵੱਡੀ ਪਾਰਟੀ 'ਚ ਵੀ ਚਲੇ ਜਾਏ, ਮੌਤ ਨੇ ਕਿਸੇ ਨੂੰ ਨਹੀਂ ਬਖਸ਼ਿਆ। ਔਰ ਐਸੇ ਸਮੇਂ ਦੇ ਉੱਤੇ ਜ਼ਿੰਦਗੀ ਦੀਆਂ ਬਾਤਾਂ, ਮੌਤ ਦੀਆਂ ਬਾਤਾਂ, ਇਸ ਸਮੇਂ ਵਿੱਚ ਕੀ ਕੀਤਾ ਜਾਣਾ ਚਾਹੀਦਾ, ਉਹਦੇ ਅਨੁਸਾਰੀ ਹੋਣ ਦਾ ਯਤਨ ਕੀਤਾ ਜਾਣਾ ਅਤਿਅੰਤ ਜ਼ਰੂਰੀ ਹੁੰਦਾ। ਇਹੀ ਮਕਸਦ ਹੁੰਦਾ ਇਹਨਾਂ ਸਮਾਗਮਾਂ ਦਾ। ਮੌਤ ਇੱਕ ਐਸਾ ਹਊਆ ਬਣਾ ਕੇ ਪੇਸ਼ ਕੀਤਾ ਗਿਆ, ਜੇ ਜ਼ਿੰਦਗੀ ਦੇ ਵਿੱਚ ਵਿਚਰਨ ਵਾਲੇ ਲੋਕਾਂ ਨੇ ਕੋਈ ਸਜ਼ਾ ਵੀ ਤਸੱਬਰ ਕੀਤੀ ਹੈ ਤਾਂ ਉਹ ਸਭ ਤੋਂ ਵੱਡੀ ਸਜ਼ਾ ਮੌਤ ਦੀ ਹੈ, ਮੌਤ ਤੋਂ ਵੱਡੀ ਕੋਈ ਸਜ਼ਾ ਨਹੀਂ ਹੈ। ਮੌਤ ਦਾ ਨਾਂ ਸੁਣ ਕੇ ਬੜੇ ਬੜਿਆਂ ਨੂੰ ਪਸੀਨੇ ਆ ਜਾਂਦੇ ਨੇ, ਮੌਤ ਦਾ ਡਰ ਜੇ ਕੋਈ ਦਿਖਾਉਂਦਾ, ਕੀਤੇ ਬਦਲ ਜਾਂਦੇ ਨੇ, ਵਿਸ਼ਵਾਸ ਡੋਲ ਜਾਂਦੇ ਨੇ, ਸਰੀਰ ਕੰਬਣ ਲੱਗ ਜਾਂਦੇ ਆ। ਪਰੰਤੂ ਗੁਰੂ ਉਹਨਾਂ ਦੇ ਲਈ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਦਾ, ਮਹਾਰਾਜ ਕਿਰਪਾ ਕਰਕੇ ਉਹਨਾਂ ਦੇ ਜੀਵਨ ਕਾਲ ਵਿੱਚ ਨਿਭਾਈਆਂ ਸੇਵਾਵਾਂ ਨੂੰ ਥਾਂਏ ਪਾਉਣ, ਔਰ ਉਹਨਾਂ ਦੇ ਪਰਿਵਾਰ ਨੂੰ ਸਦਾ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਣ। ਜੇ ਕੋਈ ਭੁੱਲ ਚੁੱਕ ਗਲਤੀ ਹੋਣ ਤਾਂ ਹੀ ਉਹਨਾਂ ਦੇ ਕੋਲੋਂ ਜੀਵਨ ਵਿੱਚ ਵਿਚਰਦਿਆਂ ਰਹਿ ਗਈ ਹੋਵੇ, ਸੱਚੇ ਪਾਤਸ਼ਾਹ ਉਹਨਾਂ ਦੀ ਖਿਮਾ ਕਰਕੇ ਉਹਨਾਂ ਨੂੰ ਆਵਾਗਮਨ ਦੇ ਚੱਕਰ ਤੋਂ ਮੁਕਤ ਕਰਨ। ਕੋਈ ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗਾ ਅਟਲ ਸਰਵ ਸ਼ਕਤੀਮਾਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਿੱਚ ਬਿਰਾਜਮਾਨ ਗੁਰੂ ਪਿਆਰੇ ਸਾਧ ਸੰਗਤ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹਾ ਜੀ ਨੇ ਲਿਖਿਆ, ਤਿਹਾ ਹੁਕਮ ਕਮਾਏ ਇਕੱਲੇ ਆਵੇ ਨਾਨਕਾ ਸਦੇ ਉੱਠ ਜਾਏ ਦੇ ਮਹਾਂਵਾਕ ਅਨੁਸਾਰ ਸਾਧ ਸੰਗਤ ਅੱਜ ਆਪਾਂ ਸਾਰੇ ਆਪਣੇ ਬਹੁਤ ਹੀ ਸਤਿਕਾਰਯੋਗ ਮਾਤਾ ਕਿਸ਼ਨ ਕੌਰ ਜੀ, ਜੋ ਪਿਛਲੇ ਦਿਨ ਹੀ ਸਾਨੂੰ ਵਿਛੋੜਾ ਦੇ ਗਏ ਹਨ, ਉਹਨਾਂ ਦੀ ਅੰਤਮ ਅਰਦਾਸ ਵਿੱਚ ਸ਼ਾਮਲ ਹੋਣ ਲਈ ਇਕੱਤਰ ਹੋਏ। ਮਾਤਾ ਜੀ ਬਹੁਤ ਹੀ ਸਿਆਣੇ, ਧਾਰਮਿਕ ਵਿਚਾਰਾਂ ਵਾਲੇ, ਸਮਾਜ ਦੀ ਸੇਵਾ ਵਿੱਚ ਯੋਗਦਾਨ ਪਾਉਣ ਵਾਲੇ ਇਨਸਾਨ ਸਨ, ਔਰ ਉਹਨਾਂ ਨੇ ਬਜ਼ੁਰਗ ਸਵਰਗਵਾਸੀ ਸ਼ਹੀਦ ਸਰਦਾਰ ਗੁਰਬੰਤ ਸਿੰਘ ਜੀ ਦੇ ਨਾਲ ਮਿਲ ਕੇ
ਦਸਾਂ ਨਾਂ ਦੀ ਕਿਰਤ ਕਮਾਈ ਕੀਤੀ, ਆਪਣੇ ਬੱਚਿਆਂ ਨੂੰ ਪਾਲਿਆ, ਉਹਨਾਂ ਚੰਗੇ ਗੁਣ ਪੈਦਾ ਕੀਤੇ ਔਰ ਸਮਾਜ ਦੀ ਸੇਵਾ, ਧਰਮ ਦੀ ਸੇਵਾ ਦੇ ਵਿੱਚ ਲਗਾਇਆ। ਅੱਜ ਸਾਨੂੰ ਮਾਣ ਹੈ ਕਿ ਗੁਰੂ ਮਹਾਰਾਜ ਜੀ ਦਾ ਜਿਸ ਤਰ੍ਹਾਂ ਵਚਨ ਹੈ, ਆਪ ਅਗਵਾਏ ਸੇਵਾ ਕਰੇ ਤਾਂ ਛਪਾਵੇ ਮਾਣ। ਜਿਹੜੇ ਲੋਕੀ ਆਪਣਾ ਘਰ ਦਾ ਦੁੱਖ ਸੁੱਖ ਛੱਡ ਕੇ ਲੋਕਾਂ ਦੀ ਸੇਵਾ ਕਰਦੇ ਹੈ, ਗੁਰੂ ਵੀ ਉਹਨਾਂ ਤੇ ਮਿਹਰ ਕਰਦਾ, ਲੋਕ ਵੀ ਉਹਨਾਂ ਦਾ ਸਤਿਕਾਰ ਕਰਦੇ ਹੈ। ਕੇਵਲ ਤੇ ਕੇਵਲ ਇਹ ਜੋ ਸਾਨੂੰ 84 ਲੱਖ ਜੂਨਾਂ ਜੋ ਪਰਮਾਤਮਾ ਨੇ ਦਿੱਤੀਆਂ, ਇਹ ਪਰਮਾਤਮਾ ਦਾ ਸਭ ਤੋਂ ਸਾਨੂੰ ਵਡਮੁੱਲੀ ਜੋ ਦਾਤ ਬਖਸ਼ੀ ਹੈ, ਮਨੁੱਖਾ ਜੀਵਨ ਬਖਸ਼ਿਆ। ਇਹਦੇ 'ਚ ਕਿਤੇ ਕੀੜੇ ਮਕੌੜੇ ਜਾਨਵਰਾਂ ਨੂੰ ਪਰਮਾਤਮਾ ਨਾਂ ਦਾ ਨਾਮ ਜਪਣ ਦੀ ਸੋਝੀ ਨਹੀਂ ਬਖਸ਼ੀ। ਕੇਵਲ ਇਨਸਾਨ ਹੈ ਜਿਸ ਨੂੰ ਵਾਹਿਗੁਰੂ ਦਾ ਪਰਮਾਤਮਾ ਦਾ ਨਾਂ ਜਪ ਕੇ ਆਪਣਾ ਇਹ ਜੀਵਨ ਸਫਲ ਕਰਨ ਵਾਸਤੇ ਗੁਰੂ ਮਹਾਰਾਜ ਨੇ ਹੁਕਮ ਕੀਤਾ। ਇਸ ਲਈ ਮੈਂ ਸਮਝਦਾ ਕਿ ਮਾਤਾ ਜੀ ਵੀ ਆਪਣਾ ਪਰਮਾਤਮਾ ਦਾ ਨਾਂ ਜਪ ਕੇ ਆਪਣਾ ਜੀਵਨ ਸਫਲ ਕਰਕੇ ਗਏ ਹੈ, ਔਰ ਇਸ ਪਰਿਵਾਰ ਨੇ ਆਪਣੇ ਮਾਤਾ ਦੀ, ਆਪਣੇ ਬਜ਼ੁਰਗਾਂ ਦੀ ਦਿਨ ਰਾਤ ਸੇਵਾ ਕੀਤੀ ਹੈ, ਔਰ ਸਾਨੂੰ ਵੀ ਸਿੱਖਿਆ ਲੈਣੀ ਚਾਹੀਦੀ ਕਿ ਅਸੀਂ ਬੁਢੇਪੇ ਵਿੱਚ ਆਪਣੇ ਬਜ਼ੁਰਗਾਂ ਦਾ ਉਹਨਾਂ ਦੀ ਸੇਵਾ ਕਰੀਏ, ਉਹਨਾਂ ਦੇ ਕੋਲ ਕੇ ਜ਼ਿੰਦਗੀ ਦੇ ਤਜਰਬੇ ਦੀਆਂ ਗੱਲਾਂ ਸਿੱਖ ਕੇ ਆਪਣੀ ਜ਼ਿੰਦਗੀ ਨੂੰ ਆਪਣਾ ਵਧੀਆ ਬਣਾਈਏ, ਔਰ ਜਿਹੜੇ ਜਿਸ ਆਪਣੇ ਵਧੀਆ ਸਾਡੇ ਬੱਚਿਆਂ ਨੂੰ ਸਿੱਖਿਆ ਦੇਈਏ, ਜਿਸ ਤਰ੍ਹਾਂ ਮਾਤਾ ਜੀ ਸਤਵੀਰ ਸਿੰਘ ਪੱਲੀ ਚਿੱਕੀ ਜੀ ਨੂੰ ਔਰ ਸਾਡੇ ਵੀਰ ਜਸਵੀਰ ਸਿੰਘ ਜੀ ਨੂੰ ਦੇ ਕੇ ਗਏ ਹਨ। ਅਤੇ ਮੈਂ ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ, ਸਮਾਜ ਪਾਰਟੀ ਵੱਲੋਂ, ਔਰ ਵਾਹਿਗੁਰੂ ਦੇ ਚਰਨਾਂ ਵਿੱਚ ਅਰਦਾਸ ਕਰਦਾ ਕਿ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ ਇਹ ਪਹਾੜਾ ਮੰਨਣ ਦੀ ਸ਼ਕਤੀ ਦੇਣ, ਔਰ ਭਾਈ ਸਤਵੀਰ ਸਿੰਘ ਔਰ ਭਾਈ ਜਸਵੀਰ ਸਿੰਘ ਨੂੰ ਤਕੜੇ ਹੋ ਕੇ ਪਹਿਲਾਂ ਨਾਲ ਵੀ ਵੱਧ ਸਮਾਜ ਦੀ ਸੇਵਾ ਕਰਨ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਹਜ਼ੂਰੀ 'ਚ ਬੈਠੀ ਸਾਧ ਸੰਗਤ ਜੀ, ਫਤਿਹ ਪਰਿਵਾਰ ਕਰਿਓ, ਅੱਜ ਮਾਤਾ ਬਿਸ਼ਨ ਕੌਰ ਜੀ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਏ ਹਾਂ। ਵੱਖ ਵੱਖ ਰਾਜਨੀਤਿਕ ਪਾਰਟੀਆਂ ਦੇ ਬੁਲਾਰਿਆਂ ਨੇ, ਸਮਾਜ ਸੇਵੀਆਂ ਨੇ ਮਾਤਾ ਜੀ ਬਾਰੇ, ਇਸ ਪਰਿਵਾਰ ਬਾਰੇ ਬਹੁਤ ਕੁਛ ਕਿਹਾ। ਮੈਂ ਸਮਝਦਾ ਹਾਂ ਜਿਹੜਾ ਵਿਛੋੜਾ ਮਾਤਾ ਜੀ ਦਾ, ਇਹ ਅਸਹਿ ਵਿਛੋੜਾ ਆ। ਕਿਸੇ ਗੀਤਕਾਰ ਨੇ ਬਹੁਤ ਸੋਹਣੀਆਂ ਸਤਰਾਂ ਲਿਖੀਆਂ ਕਿ ਮਾਂ ਵਰਗਾ ਘਣਸ਼ਾਵਾਂ ਬੂਟਾ ਮੈਨੂੰ ਕਿਧਰੇ ਨਜ਼ਰ ਨਾ ਆਵੇ, ਜਿਸ ਤੋਂ ਲੈ ਕੇ ਸ਼ਾਮਧਾਰੀ ਰੱਬ ਨੇ ਸਵਰਗ ਬਣਾਇਆ। ਤੇ ਜ਼ਿਆਦਾਤਰ ਪੰਜਾਬ ਦਾ ਰੁਝਾਨ ਇਹ ਆ ਕਿ ਜਿਹੜੀ ਵੀ ਪਾਰਟੀ ਲੜਦੀ ਉਹਦਾ ਵਿਰੋਧ ਨਹੀਂ ਕੀਤਾ ਜਾਂਦਾ, ਪਰ ਸਰਦਾਰ ਸਤਵੀਰ ਸਿੰਘ ਨੇ ਉਸ ਸਮੇਂ ਵੀ ਲੜਾਈ ਲੜੀ। ਇੱਥੇ ਬਾਹਰਲੇ ਬੰਦੇ ਆ ਕੇ ਜਦੋਂ ਚੋਣਾਂ ਦੇ ਵਿੱਚ ਦਖਲ ਅੰਦਾਜ਼ੀ ਕਰਦੇ ਸੀ ਤਾਂ ਇਹਨਾਂ ਨੇ ਮੋਹਰੇ ਹੋ ਕੇ ਲੜਾਈ ਲੜੀ, ਔਰ ਗੋਲੀਆਂ ਦਾ ਵੀ ਸਾਹਮਣਾ। ਸ਼ੋਕ ਸੰਦੇਸ਼ ਭੇਜੇ, ਮੈਨੂੰ ਵੀ ਸਾਡੇ ਨਵਨਿਯੁਕਤ ਕੈਬਨਿਟ ਮੰਤਰੀ ਵਿਜੇਇੰਦਰ ਸਿੰਗਲਾ ਜੀ ਦਾ ਫੋਨ ਆਇਆ ਕਿ ਮੇਰੀ ਵੀ ਹਾਜ਼ਰੀ ਜ਼ਰੂਰ ਲਗਵਾਓ, ਕਿਉਂਕਿ ਸਤਵੀਰ ਸਿੰਘ ਜੀ ਨੇ ਉਹਨਾਂ ਨਾਲ ਯੂਥ ਕਾਂਗਰਸ 'ਚ ਕੰਮ ਕੀਤਾ। ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਮਾਤਾ ਬਿਸ਼ਨ ਕੌਰ ਜੀ ਬਹੁਤ ਸੰਤੁਸ਼ਟ ਅਤੇ ਵਧੀਆ ਜ਼ਿੰਦਗੀ ਜੀ ਕੇ ਗਏ ਆ। 98 ਸਾਲ ਦੀ ਉਮਰ, ਔਰ ਜਿੱਦਾਂ ਬੁਲਾਰਿਆਂ ਨੇ ਦੱਸਿਆ ਕਿ ਜਦੋਂ ਸਰਦਾਰ ਬਲਵੰਤ ਸਿੰਘ ਜੀ ਨੂੰ ਸ਼ਹੀਦ ਕੀਤਾ ਕਿ ਉਸ ਸਮੇਂ ਪਰਿਵਾਰ 'ਤੇ ਕਿੰਨਾ ਦੁੱਖ ਵਾਪਰਿਆ, ਮਾਤਾ ਜੀ ਦੇ ਮਨ 'ਚ ਕਿੰਨੀਆਂ ਚਿੰਤਾਵਾਂ ਹੋਣਗੀਆਂ, 7 ਭੈਣਾਂ 2 ਭਰਾ, ਕਿਵੇਂ ਪਰਿਵਾਰ ਨੂੰ ਪਾਲਣਾ। ਪਰ ਮੈਂ ਇਹ ਗੱਲ ਬੈਠਾ ਇੱਥੇ ਤੁਹਾਡੇ ਸਾਰੇ ਦੇ ਇਕੱਠ ਦੇ ਗੱਲਾਂ ਤੋਂ ਸਮਝਿਆ ਕਿ ਇਹਨਾਂ 2 ਹੀ ਸਪੁੱਤਰਾਂ ਨੇ ਜਿੱਥੇ ਪਰਿਵਾਰ ਨੂੰ ਸਾਂਭਿਆ, ਮਾਤਾ ਜੀ ਦੀਆਂ ਸਿੱਖਿਆਵਾਂ ਦੇ ਚੱਲਦੇ ਹੋਏ ਆਪਣਾ ਰੁਜ਼ਗਾਰ ਉਹਨੂੰ ਸੈੱਟ ਕੀਤਾ, ਜਸਵੀਰ ਸਿੰਘ ਜੀ ਨੇ ਵਿਦੇਸ਼ 'ਚ ਜਾ ਕੇ ਸੈਟਲ ਹੋਏ, ਇੱਥੇ ਆਪਣਾ ਕੰਮਕਾਰ ਵਧਾਇਆ, ਅਤੇ ਉਸਦੇ ਨਾਲ ਨਾਲ ਜਿਹੜੀ ਬਲਵੰਤ ਸਿੰਘ ਜੀ ਨੇ ਪਾਰਟੀ ਦੀ ਸੇਵਾ ਇਹਨਾਂ ਨੂੰ ਲਾਈ ਸੀ, ਉਹ ਪਾਰਟੀ ਦੀ ਸੇਵਾ ਵੀ ਬਖੂਬੀ ਕੀਤੀ। ਯੂਥ ਕਾਂਗਰਸ ਦੇ ਜ਼ਿਲ੍ਹੇ ਦੇ ਪ੍ਰਧਾਨ ਰਹੇ, ਅੱਜ ਨਵਾਂਸ਼ਹਿਰ ਦੇ ਸੀਨੀਅਰ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਆ। ਇਸ ਲਈ ਇਹ ਮਾਤਾ ਜੀ ਦੀਆਂ ਸਿੱਖਿਆਵਾਂ ਅਤੇ ਸਰਦਾਰ ਬਲਵੰਤ ਸਿੰਘ ਜੀ ਦੀਆਂ ਸਿੱਖਿਆਵਾਂ ਜਿਨ੍ਹਾਂ 'ਤੇ ਚੱਲਦੇ ਹੋਏ ਇਸ ਪਰਿਵਾਰ ਨੇ ਤਰੱਕੀ ਕੀਤੀ, ਔਰ ਇਹ ਮਾਤਾ ਜੀ ਨੂੰ ਆਪਣੇ ਚਰਨਾਂ ਦੇ ਵਿੱਚ ਸਥਾਨ ਬਖਸ਼ੇ। ਇਹਨਾਂ ਸ਼ਬਦਾਂ ਦੇ ਨਾਲ ਕਿ ਮੈਂ ਤਾਂ ਜਾ ਚੁੱਕਿਆ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
बहुत ही सत्कारयोग मेरे बुजुर्गों, मेरी माताओं, नौजवान साथियों, मैं समझदा कि आप सारे अज बहुत ही ज़्यादा दुख की घड़ी च कतर आए हैं। साढ़े बहुत ही सत्कारयोग स्वर्गवासी सरदार बलवंत सिंह जी के घरों साढ़े माता समान माता बिशन कौर जी की अंतम अरदास आप सारे कतर हुए हैं। जब भी घर का कोई जी और खास तौर पर साढ़े मापे सानू छड़ के जाते हैं, मैं समझदा कि उस तो वड्डा जिहड़ा दुख है वह हो नहीं सकता। कहिंदा खेमा दा जाजका वाहिगुरू जी का खालसा वाहिगुरू जी की फतह। आज सात संगत वाहिगुरू जी का खालसा वाहिगुरू जी की फतेह। जिस तरह आप काफ़ी देर तो अज इस समागम के पहला अखंड पाठ साहब का भोग पिया, फिर बड़ा वंदराग में कीर्तन सुनिया और बहुत बहुत वधिया वधिया बंदिया ने सानू बहुत अज के इस परिवार के बारे इस परिवार दिया खिड़कियों के बारे दसिया। सात संगत वैसे मेरे तो पहला ज़्यादा टाइम नहीं है लैना क्योंकि बहुत टाइम हो गया कि ਭਾਰ ਸਾਹਿਬ ਨੇ ਗੱਲ ਕਹੀ ਸੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਕਿ ਇਕੱਲੇ ਆਵੇ ਨਾਨਕਾ ਸੱਦੇ ਉੱਠ ਜਾਏ। ਉਹਦੇ ਵਿੱਚ ਬੜਾ ਵੱਡਾ ਮੀਨਿੰਗ ਆ, ਇਕੱਲੇ ਆਵੇ ਨਾਨਕਾ ਸੱਦੇ ਉੱਠ ਜਾਏ। ਵੈਸੇ ਬਹੁਤ ਵੱਡੇ ਮੇਰਾ ਵੱਡੇ ਗਿਆਨੀ ਬੈਠੇ ਆ, ਪਰ ਮੈਂ ਜਿੱਥੇ ਤੱਕ ਸਮਝਦਾ ਕਿ ਉਹਦੇ ਹੁਕਮ ਦੇ ਨਾਲ ਆਉਂਦਾ ਬੰਦਾ, ਹੁਕਮ ਦੇ ਨਾਲ ਜੋ ਚਾਹੁੰਦਾ। ਜਦੋਂ ਆਦਮੀ ਦਾ ਇਹ ਸਮਝ ਇਨਸਾਨ ਦਾ ਇਹ ਸਮਝ ਆਉਂਦਾ ਕਿ ਇਨਸਾਨ ਦੀ ਨੂੰ ਕੋਈ ਲੰਮੀ ਚੌੜੀ ਜ਼ਰੂਰਤ ਨਹੀਂ ਪਰਮਾਤਮਾ ਨੂੰ ਬੁਲਾ ਲੈਣਾ। ਪਰ ਇਹ ਸਾਰਾ ਵਕਵਾ ਜਿਹੜਾ ਹੈਗਾ ਕੱਲਣ ਤੋਂ ਲੈ ਕੇ ਸੱਜਣ ਤੱਕ ਇੱਕ ਜ਼ਿੰਦਗੀ ਤੱਕ ਵਕਵਾ, ਜਿਹਦੇ ਵਿੱਚ ਆਦਮੀ ਆਪਣੇ ਬਹੁਤ ਵਧੀਆ ਵਧੀਆ ਕੰਮ ਕਰਦਾ, ਸਮਾਜਿਕ ਕੰਮ ਕਰਦਾ, ਪੋਲੀਟੀਕਲ ਕੰਮ ਕਰਦਾ, ਹੋਰ ਬਹੁਤ ਬਿਜ਼ਨਸ ਵੀ ਕਰਦਾ, ਬਹੁਤ ਕੁਛ ਕਰਦਾ। ਇਹ ਸਾਰੇ ਇਸ ਪਰਿਵਾਰ ਦੇ ਬਾਰੇ ਤੁਹਾਨੂੰ ਪਹਿਲਾਂ ਹੀ ਦੱਸੇ ਗਏ ਆ। ਸਤਿਕਾਰ ਸੰਗਤ ਜੀ, ਮੈਂ ਤੁਹਾਨੂੰ ਥੋੜ੍ਹੀ ਜਿਹੀ ਇੱਕ ਹੱਟ ਕੇ ਗੱਲ ਦੱਸਣਾ ਚਾਹੁੰਦਾ ਕਿਉਂਕਿ ਮੌਕਾ ਮੈਂ ਸੋਕੇ ਉਸ ਤੋਂ ਪਹਿਲਾਂ ਕੋਈ ਗੱਲ ਕਹਾਂ, ਮੈਂ ਤੁਹਾਡੇ ਕੋਲ ਫਿਲਮਾਂ ਦਾ ਜਾਚਕ ਹਮੇਸ਼ਾ ਹੀ ਰਹਾਂਗਾ। ਸਾਡੇ ਪਿੰਡ ਕਾਮੇ ਦਾ ਇੱਕ ਹਰੀਜਨਾ ਦਾ ਬੜਾ ਸਿਆਣਾ ਜਿਹਾ ਬੰਦਾ, ਉਹ ਮੇਰੇ ਕੋਲ ਘਰ ਆਉਂਦਾ ਹੁੰਦਾ ਸੀਗਾ, ਆਪ ਘਰ ਆ ਕੇ ਮੈਨੂੰ ਕਹਿਣਾ ਕਾਮਾ ਸਾਹਿਬ ਮੈਂ ਚਾਹ ਪੀਣੀ ਆ, ਮੈਂ ਉਹਨੂੰ ਚਾਹ ਪਿਲਾਉਣੀ। ਫਿਰ ਬੜਾ ਕਿਉਂ ਮੈਨੂੰ ਕਹਿ ਸੀ, ਮੈਂ ਵੀ ਉਹਨੂੰ ਕਹਿਣਾ ਉਹ ਨਾ ਸੀ ਦੀਵਾਨਾ, ਮੈਂ ਕਿਹਾ ਦੀਵਾਨਾ ਕੁਛ ਸੁਣਾ, ਉਹ ਸੁਣਾਉਣਾ ਬੜੀਆਂ ਸੈਡ ਸੈਡ ਕਹਾਣੀਆਂ ਬੜੀਆਂ ਬੜੀਆਂ। ਮੈਂ ਕਹਿਣਾ ਵਾਹ ਵੀ ਵਾਹ, ਮੈਂ ਜੋ ਕੁਛ ਵੀ ਸਰਦਾ ਸੀ ਉਹਨੂੰ ਦੇ ਦੇਣਾ। ਫਿਰ ਇੱਕ ਦਿਨ ਬਹੁਤ ਦੇਰ ਬਾਅਦ ਫਿਰ ਆਇਆ, ਮੈਂ ਉਹਨੂੰ ਕਿਹਾ ਦੀਵਾਨਾ ਕੁਛ ਸੁਣਾ। ਫਿਰ ਉਹ ਸੁਣਾਉਣ ਲੱਗ ਪਿਆ, ਚੰਦ ਡੁੱਬ ਪਿਆ, ਰਾਤ ਨੂੰ ਹਨੇਰਾ ਹੋ ਗਿਆ, ਦੀਵਾ ਬੁਝ ਗਿਆ, ਮੈਂ ਚੋ ਸੈਡ ਤੋਂ ਸੈਡ ਗੱਲਾਂ। ਮੈਂ ਉਹਨੂੰ ਕਿਹਾ, ਮੈਂ ਕਿਹਾ ਦੀਵਾਨਿਆ ਕਦੀ ਕੋਈ ਚੱਜ ਦੀ ਗੱਲ ਵੀ ਸੁਣਾ ਦਿਆ ਕਰ। ਉਸ ਬੰਦੇ ਨੇ ਜਿਹੜੀ ਗੱਲ ਇੰਨੀ ਲਾਜਵਾਬ ਕਹੀ, ਉਹ ਕਹਿੰਦਾ ਕਾਮਾ ਸਾਹਿਬ ਮੈਂ ਚੰਗੀ ਚੀਜ਼ ਕਦੀ ਜ਼ਿੰਦਗੀ 'ਚ ਦੇਖੀ ਹੀ ਨਹੀਂ, ਮੈਂ ਜੋ ਕੁਛ ਦੇਖਿਆ ਮੈਂ ਉਹ ਵੀ ਤੁਹਾਨੂੰ ਸੁਣਾਉਂਦਾ ਰਹਿੰਦਾ। ਅੱਜ ਉਹੀ ਗੱਲ ਹੈ, ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਅੱਜ ਜਿਸ ਹਾਲਾਤ 'ਤੇ ਸਾਡਾ ਮੁਲਕ ਜਿਸ ਹਾਲਾਤ 'ਤੇ ਅਸੀਂ ਲੋਕ ਪਹੁੰਚ ਚੁੱਕੇ ਹਾਂ, ਇਹਦੇ ਵਾਸਤੇ ਸਾਰੀਆਂ ਅਸੀਂ ਆਪੋ ਆਪਣੇ ਗੀਤ ਨਾ ਗਾਈਏ, ਆਪਣੇ ਆਪਣੀਆਂ ਪਾਰਟੀਆਂ ਦੇ ਗੀਤ ਨਾ ਗਾਈਏ। ਅੱਜ ਅਸੀਂ ਪੰਜਾਬ ਦੀ ਗੱਲ ਕਰੀਏ, ਹਿੰਦੁਸਤਾਨ ਦੀ ਗੱਲ ਕਰੀਏ। ਬੜੀ ਆਊਟਲਾਈਨ ਦੱਸਣੀ ਚਾਹੁੰਦਾ, ਉਹ ਕਾਹਦੇ ਗੁਲਾਮ ਰਿਹਾ? ਉਸ ਵੇਲੇ ਵੀ ਇਹੀ ਹਾਲਾਤ ਸੀਗੇ ਜੋ ਅੱਜ ਹਾਲਾਤ ਬਣੇ ਹੋਣ, ਸਮਝ ਆਓ। ਅੱਜ ਉਸ ਵੇਲੇ ਵੀ 1400 ਸਾਲ ਪਹਿਲਾਂ ਵੀ ਇਹ ਹਾਲਾਤ ਸੀ, ਅਸੀਂ ਵੰਡ ਹੋ ਗਏ ਸੀ, ਅਸੀਂ ਲੜਦੇ ਸੀਗੇ, ਅਸੀਂ ਧਰਮਾਂ 'ਚ ਵੰਡ ਹੋ ਗਏ ਸੀ, ਜਾਤਾਂ 'ਚ ਵੰਡ ਹੋ ਗਏ, ਪਾਰਟੀਆਂ 'ਚ ਵੰਡ ਹੋ ਗਏ, ਕਿਸੇ ਨੇ ਹਿੰਦੁਸਤਾਨ ਦਾ ਨਹੀਂ ਖਿਆਲ ਕੀਤਾ। 1400 ਸਾਲ ਗੁਲਾਮ ਰਹੇ। ਔਰ ਇੱਕ ਗੱਲ ਹੈ, ਬਾਬਰ ਦੀ ਤੁਸੀਂ ਗੱਲ ਸੁਣੀ ਹੋਣੀ ਹੈ, ਬਾਬਰ ਨਾਲ ਜਦੋਂ ਲੜਾਈ ਹੋ ਰਹੀ ਸੀ ਰਾਤ, ਕਿਉਂਕਿ ਉਹਨਾਂ ਦੀ ਜਦੋਂ ਲੜਾਈ ਹੁੰਦੀ ਸੀ ਰਾਤ ਦੇ ਵੇਲੇ ਜਿਹੜੀ ਹੁੰਦੀ ਸੀ, ਉਹਨਾਂ ਦਾ ਮੁਆਹਦਾ ਹੁੰਦਾ ਸੀ ਕਿ ਰਾਤ ਨੂੰ ਲੜਾਈ ਨਹੀਂ ਕਰਨੀ, ਸੂਰਜ ਛੁੱਪਣ ਤੋਂ ਬਾਅਦ ਔਰ ਸਵੇਰੇ ਸੂਰਜ ਛੁੱਪਣ ਤੋਂ ਪਹਿਲਾਂ ਲੜਾਈ ਸ਼ੁਰੂ ਹੁੰਦੀ ਸੀ। ਜਦੋਂ ਰਾਤ ਨੂੰ ਲੜਾਈ ਮੁੱਕੀ ਅਤੇ ਬਾਬਰ ਖੜਾ ਸੀ ਜਗ੍ਹਾ 'ਤੇ, ਉਹਨੂੰ ਦੇਖਿਆ 10-12 ਜਗ੍ਹਾ 'ਤੇ ਰੋਟੀ ਪੱਕ ਰਹੀ ਆ, ਅੱਗ ਚੱਲ ਰਹੀ ਆ। ਉਹਨਾਂ ਆਪਣੇ ਬੰਦੇ ਨੂੰ ਪੁੱਛਿਆ ਕਿ ਕੀ ਹੋ ਰਿਹਾ, 8-10 ਜਗ੍ਹਾ ਰੋਟੀ ਕਿਉਂ ਪੱਕ ਰਹੀ ਆ? ਕਹਿੰਦਾ ਜੀ, ਇਹ ਜਿਹੜੀ ਜਗ੍ਹਾ ਆ, ਇਹ ਕੋਈ ਬੰਦੇ ਜਿਹੜੇ ਹੈਗੇ ਆ, ਕੋਈ ਬ੍ਰਾਹਮਣ ਆ, ਕੋਈ ਵੈਸ਼ਨਵ ਆ, ਕੋਈ ਵੈਸ਼ਵ ਆ, ਕੋਈ ਕੁਛ ਆ, ਕੋਈ ਮਰਾਠਾ ਆ, ਕੋਈ ਕੁਛ ਆ, ਉਹਨਾਂ ਨੇ ਕਿਹਾ ਆਪਣੀ ਆਪਣੀ ਰੋਟੀ ਬਣਾ ਰਹੇ ਆ। ਕਹਿੰਦਾ ਫਿਰ ਇਹਨੂੰ ਜਿੱਤਣਾ ਕੀ ਮੁਸ਼ਕਲ ਆ? ਜਿਹੜੀ ਆਪਣੀ ਰੋਟੀ ਬੈਠ ਕੇ ਇਕੱਠੇ ਨਹੀਂ ਬਣਾ ਸਕਦੇ, ਇਹਨੂੰ ਜਿੱਤਣ ਦਾ ਕਿਆ ਮੁਸ਼ਕਲ ਹੈ? ਫਿਰ ਉਸ ਤੋਂ ਬਾਅਦ ਬੜੀਆਂ ਗੱਲਾਂ, ਮੇਰਾ ਕਹਿਣਾ ਬੜਾ ਮਤਲਬ ਹੈ, ਸਾਧ ਸੰਗਤ ਅੱਜ ਅਸੀਂ ਇਸ ਬਜ਼ੁਰਗ ਮਾਤਾ ਦੀ ਸਤਿਕਾਰਯੋਗ ਮਾਤਾ ਦੀ ਅਗਰ ਉਹਦੀ ਆਪਾਂ ਅੱਜ ਇੱਥੇ ਇਕੱਠੇ ਹੋਏ ਹਾਂ ਤਾਂ ਆਪਾਂ ਇਹ ਵੀ ਦੇਖੀਏ ਕਿ ਆਪਾਂ ਅੱਜ ਇਕੱਠੇ ਖੜੇ ਹਾਂ, ਕਿਤੇ ਉਹ ਮੌਕਾ ਨਾ ਆਵੇ ਫਿਰ ਅਸੀਂ ਮੁੜ ਕੇ ਗੁਲਾਮ ਹੋ ਜਾਈਏ। ਕੱਲ੍ਹ ਵੀ ਮੈਂ ਦੇਖਿਆ, ਮੈਂ ਉੱਧਰ ਰਹਿੰਦਾ, ਮੇਰਾ ਨੌਰਥ ਈਸਟ ਵਿੱਚ ਕੰਮ ਆ, ਉੱਥੇ ਚਾਈਨਾ ਨੇ
ਚਾਈਨਾ ਨੇ ਚਾਰੋਂ ਪਾਸੇ ਸਾਡੀ ਘੇਰਾਬੰਦੀ ਕਰ ਲਈ ਹੈ। ਅਤੇ ਅਗਰ ਅਗਰ ਥੋੜ੍ਹਾ ਜ਼ਿਆਦਾ ਟਾਈਮ ਨਾ ਲੈਂਦਾ ਹੋਵੇ ਤਾਂ ਮੈਂ ਤੁਹਾਨੂੰ ਆ ਗਿਆ ਹੋਵੇ ਤਾਂ ਮੈਂ ਇੱਕ ਦੋ ਗੱਲਾਂ ਹੋਰ ਕਹਿਣ ਨਾਲ ਆ ਗਿਆ ਦਿਓ, ਜ਼ਿਆਦਾ ਟਾਈਮ ਤੋਂ ਬਾਅਦ ਮੈਨੂੰ ਵੀ ਭੁੱਖ ਲੱਗੀ ਹੋਆ। ਅਤੇ ਇਸ ਉਹਨਾਂ ਦੇ ਉੱਤੇ ਚਾਈਨਾ ਨੇ ਸਾਰਾ ਸਾਡੀ ਘੇਰਾਬੰਦੀ ਕੀਤੀ ਹੋਆ। ਬਹੁਤ ਪੁਰਾਣੀ ਗੱਲ ਹੈ, ਮੈਂ ਨਾਂ ਨਹੀਂ ਲੈਣਾ, ਸਾਡੇ ਮਾਨਪੁਰਸ ਤੋਂ ਇੱਕ IAS ਆਫਿਸਰ ਹੈ ਆਸਾਮ 'ਚ ਲੱਗੇ ਹੋਏ, ਉਹਨਾਂ ਨੂੰ ਮੈਨੂੰ ਜਹਾਜ਼ 'ਚ ਮਿਲ ਗਿਆ। ਜਹਾਜ਼ 'ਚ ਮਿਲੇ ਮੈਨੂੰ ਕਹਿੰਦੇ, ਮੈਂ ਗੱਲਾਂ ਬਾਤਾਂ ਹੋ ਗਈਆਂ ਜੀ, ਕਿਤੇ ਲਿਖਦੇ ਮਾਨਪੁਰ ਦੇ, ਮੈਂ ਨਵਾਂ ਸ਼ਹਿਰ, ਉਹ ਕਹਿੰਦਾ ਮੈਂ ਕੀ ਕਰ ਰਹੇ ਹਾਂ। ਮੈਂ ਕਿਹਾ ਜੀ ਇੱਥੇ ਸੀਮਿੰਟ ਬਣਾਉਣ ਲਾਉਣ ਲੱਗੇ ਹਾਂ। ਉਹ ਮੈਨੂੰ ਕਹਿੰਦੇ ਕਿ ਸੀਮਿੰਟ ਬਣਾਉਣ ਲਾਉਣ ਲੱਗਿਆ ਕਿੰਨੇ ਕੁ ਪੈਸੇ ਲੱਗਣੇ ਆ। ਮੈਂ ਉਹਨਾਂ ਨੂੰ ਦੱਸਿਆ ਪੈਸੇ, ਉਹ ਕਹਿੰਦੇ ਤੇਰੀ ਕਿੰਨੀ ਦੇਰ 'ਚ ਪੈਸੇ ਪੂਰੇ ਹੋ ਜੂਗੇ? ਮੈਂ ਕਿਹਾ ਜੀ ਮੇਰੇ 10 ਸਾਲਾਂ 'ਚ ਪੈਸੇ ਪੂਰੇ ਹੋ ਜੂਗੇ, ਮੈਂ ਆਪਣੇ ਪੈਸੇ ਵੀ ਪੂਰੇ ਕਮਾ ਵੀ ਲਵਾਂਗਾ। ਕਹਿੰਦਾ ਫਿਰ ਠੀਕ ਹੈ। ਮੈਂ ਕਿਹਾ ਕਿਉਂ? ਉਹ ਕਹਿੰਦਾ ਇਸ ਕਰਕੇ ਅਗਲੇ 10 ਸਾਲਾਂ ਦੇ ਵਿੱਚ ਜਿਹੜਾ ਨੌਰਥ ਈਸਟ ਆ ਇਹ ਟੁੱਟ ਕੇ ਇਸਲਾਮਿਕ ਸਟੇਟ ਬਣ ਜਾਣਾ। ਉਹ 10 ਸਾਲ ਪਹਿਲਾਂ ਗੱਲ ਕਹੀ ਸੀ, ਅੱਜ ਉੱਥੇ ਉਹੀ ਗੱਲ ਹੋ ਰਹੀ ਆ। ਮੈਂ ਉੱਥੇ ਰਹਿੰਦਾ, ਇਹ ਅੱਜ ਨਹੀਂ ਹੈਗੀਆਂ, ਇੱਧਰ ਪਾਕਿਸਤਾਨ ਆ, ਪਾਕਿਸਤਾਨ ਨਾਲ ਉਹਦਾ ਮੁਆਹਦਾ ਹੋ ਗਿਆ। ਕੱਲ੍ਹ ਜੀ ਤੁਸੀਂ ਅਖਬਾਰ ਪੜ੍ਹੋ, ਟ੍ਰਿਬਿਊਨ ਦੇ ਵਿੱਚ ਉਹਦੇ ਵਿੱਚ ਚਾਈਨਾ ਦੇ ਬਾਰੇ ਦੱਸਿਆ ਕਿ ਚਾਈਨਾ ਕਿੱਦਾਂ ਤਾਕਤਵਰ ਆ। ਸਾਡੇ ਕੋਲ ਸਿਰਫ $400 ਬਿਲੀਅਨ ਹੈ, ਤੁਸੀਂ ਸਾਰੇ ਪੜ੍ਹੇ ਲਿਖੇ ਹੁੰਦੇ ਆ। ਸਾਡੇ ਕੋਲ ਰਿਜ਼ਰਵ, ਸਾਡੇ ਹਿੰਦੁਸਤਾਨ ਦਾ ਰਿਜ਼ਰਵ $400 ਬਿਲੀਅਨ ਆ, ਔਰ ਚਾਈਨਾ ਦੇ ਕੋਲ $4,500 ਬਿਲੀਅਨ ਆ, 10 ਗੁਣਾ ਜ਼ਿਆਦਾ। ਆਪਾਂ ਕਿਹੜੀ ਨੀਂਦ ਸੁੱਤੇ ਪਏ ਹਾਂ? ਕੀ ਸੋਚਣ ਦੇ ਹੋ? ਕੀ ਕਰੂੰਗੇ? ਅਤੇ ਕਿਸ ਡਾਇਰੈਕਸ਼ਨ ਲੜਦੇ ਰਹੋਗੇ? ਵਾਰ ਵਾਰ ਉਹੀ ਗੱਲਾਂ। ਆਪਾਂ ਰਿਜ਼ਲਟ ਕੱਢਣਾ, ਆਪਾਂ ਇਕੱਠੇ ਹੋਣਾ, ਕਦੇ ਕੁਛ ਸਾਡਾ ਬਣਨਾ। ਅੱਜ ਐਡੇ ਇਸ ਮੌਕੇ ਦੇ ਉੱਤੇ ਮੈਂ ਤਾਂ ਮੈਨੂੰ ਉਹਨਾਂ ਨੂੰ ਤੁਹਾਡਾ ਧੰਨਵਾਦ ਕਰਨ ਨੂੰ ਕਿਹਾ, ਬੜੀ ਮਿਹਰਬਾਨੀ। ਮੈਂ ਤਾਂ ਕੋਈ ਲੰਮਾ ਚੌੜਾ ਨਵਕਤਾ ਵੀ ਨਹੀਂ ਹੈਗਾ, ਮੈਨੂੰ ਗੁਰੂ ਨਾਨਕ ਮਿਸ਼ਨ ਦੀ ਇਹਨਾਂ ਨੇ ਸੇਵਾ ਬਖਸ਼ੀ ਆ। ਉੱਥੇ ਵੀ ਮੇਰਾ ਇਹੀ ਪੈਗਾਮ ਹੁੰਦਾ ਕਿ ਸਾਰੇ ਬੰਦੇ ਇਕੱਠੇ ਰਲ ਕੇ ਕੰਮ ਕਰੀਏ, ਸਾਰੇ ਬੰਦੇ ਇਕੱਠੇ ਰਲ ਕੇ ਰਹੀਏ। ਕੋਈ ਵੀ ਇਲੈਕਸ਼ਨ ਆਵੇ, ਅਨੋਨੀਮਸਲੀ ਲੜੀਏ, ਸਰਬਸੰਮਤੀ ਨਾ ਹੋਣ, ਕਦੇ ਸਾਡਾ ਗਾਣਾ। ਪੰਜਾਬ ਦਾ ਹਾਲ ਤਾਂ ਪਹਿਲਾਂ ਹੀ ਬਹੁਤ ਖਰਾਬ ਹੈ। ਕੋਈ ਵੀ ਬੰਦਾ ਮੈਨੂੰ ਦੱਸੇ ਕਿ ਪੰਜਾਬ ਦੇ ਕੋਲ ਕੀ ਆ? ਪੰਜਾਬ ਦਾ ਪ੍ਰਕਿਰਤਾ ਇਨਕਮ ਗਿਰ ਗਿਆ, ਪੰਜਾਬ ਦੀ ਗਰੋਥ ਟੁੱਟ ਗਈ, ਸਾਰੀ ਇੰਡਸਟਰੀ ਬਾਹਰ ਚਲੇ ਗਈ। ਤੁਸੀਂ ਕੀ ਕਰ ਲਓਗੇ? ਕਿਸਾਨ ਦਾ ਬੁਰਾ ਹਾਲ ਆ, ਮਜ਼ਦੂਰ ਦਾ ਬੁਰਾ ਹਾਲ ਆ, ਬਹੁਤ ਤੰਗ ਆ। ਇਹ ਤਾਂ ਗੱਲਾਂ ਨਹੀਂ ਹੈਗੀਆਂ, ਪਰ ਮੈਂ ਇਸ ਕਰਕੇ ਕਿ ਮੈਂ ਇਸ ਘਰ ਨੂੰ ਬਿਲੋਂਗ ਕਰਦਾ, ਮੈਨੂੰ ਮੌਕਾ ਮਿਲਿਆ, ਇੰਨੇ ਅੱਛੇ ਮੇਰੇ ਮੈਂ ਆਡੀਅੰਸ ਮਿਲੀ ਕਿ ਤੁਹਾਡੇ ਤੱਕ ਮੈਂ ਆਪਣਾ ਮੈਸੇਜ ਪਹੁੰਚਾ ਸਕਾਂ, ਇਹ ਬੜੀ ਗੱਲ ਯਾਦ ਰੱਖਣਾ। ਅਖੀਰ ਦੇ ਵਿੱਚ ਮੈਂ ਤੁਹਾਡੇ ਸਾਰਿਆਂ ਦੇ ਇੱਥੇ ਆਉਣ ਦੇ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ, ਔਰ ਵਾਹਿਗੁਰੂ ਅੱਗੇ ਅਰਦਾਸ ਕਰਦਾ। ਪਰ ਇਹਨਾਂ ਦੋਨਾਂ ਭਰਾਵਾਂ ਨੂੰ ਇਕੱਠੇ ਰਹਿਣ ਦਾ ਬਹੁਤ ਬਲ ਬਖਸ਼ਣ, ਕਿਉਂਕਿ ਏਕਤਾ ਵਿੱਚ ਬਲ ਹੈ। ਮੈਂ ਤੁਹਾਨੂੰ ਨਹੀਂ ਕਹਿੰਦਾ, ਇਹਨਾਂ ਨੂੰ ਵੀ ਕਹੂੰਗਾ ਕਿ ਇਕੱਠੇ ਰਹਿਣ ਆਪਣੀ, ਕਿਉਂਕਿ ਜਿਹੜੀ ਹੁੰਦੇ ਸੋਰਸ ਹੁੰਦੇ ਆ, ਇੱਕ ਹੁੰਦਾ ਰਿਸੋਰਸ, ਆਪਾਂ ਸੋਰਸ ਵੀ ਅਲੱਗ ਕਰ ਦਈਏ, ਰਿਸੋਰਸ ਵੀ ਅਲੱਗ ਕਰ ਦਈਏ, ਕੁਛ ਨਹੀਂ ਰਹਿੰਦਾ। ਜਦੋਂ ਸੋਰਸ ਔਰ ਸੋਰਸ ਰਿਸੋਰਸ ਨੂੰ ਇਕੱਠਾ ਕਰ ਰਹੇ ਹਾਂ, ਬਹੁਤ ਵਧੀਆ ਰਿਜ਼ਲਟ ਨਿਕਲਦਾ। ਅਖੀਰ ਦੇ ਵਿੱਚ ਫਿਰ ਮੈਂ ਆਪਣੀ ਮਾਤਾ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਔਰ ਤੁਹਾਡਾ ਇੱਥੇ ਆਉਣ 'ਤੇ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਗੁਰਬਚਨ ਸਿੰਘ ਜੀ ਪਟਲਾਵੇ ਵਾਲਿਆਂ ਵੱਲੋਂ ਇੱਕ ਸਰੂਪਾ ਦੀ ਦਾਤ ਆਈ ਹੈ, ਮਹਾਂਪੁਰਸ਼ ਆਏ ਹਨ। ਮੈਂ ਬੇਨਤੀ ਕਰਾਂਗਾ ਕਿ ਇੱਕ ਸਰੂਪਾ ਪਹਿਲਾਂ ਉਹਨਾਂ ਨੂੰ ਬੋਲੇ ਸੋਨਿਆ ਸਤਿ ਸ੍ਰੀ ਅਕਾਲ। ਬੋਲੇ ਸੋਨਿਆ ਸਤਿ ਸ੍ਰੀ ਅਕਾਲ। ਸੋ ਇੱਥੇ ਹੀ ਸਮਾਪਤੀ ਹੈ। ਦੇਖ ਲੈਣ ਤੋਂ ਉਪਰੰਤ ਗੁਰੂ ਕਾ ਲੰਗਰ, ਜਿਵੇਂ ਕਮਾ ਸਾਹਿਬ ਨੇ ਬੇਨਤੀ ਕੀਤੀ ਹੈ, ਮੰਚ ਦਾ ਸੰਚਾਲਨ ਕਰਦਿਆਂ ਅਨੇਕ ਇੱਕ ਨਹੀਂ ਅਨੇਕਾਂ ਹੀ ਗੱਲ